जयपी, मैं राम चाहल लैके आज थोड़े लिए पख दे मसले। पिछली बार वांग साडे नाल भगवंत सिंह जी विराजमान ने, दो ही साडे विषय होंदे ने, उन्हां दे बारे अज थोड़े नाल डिस्कस की जाएगी। पहला हाथरस विच जो पिछले दिनी साडे एक बेटी दे नाल रेप होया, उस दे जो भी होया थोड़े सामने सारा कुछ पता है। नवी गल आई है कि हाथरस के 150 लोगों ने हिंदू धर्म छड के बुद्ध धर्म ग्रहण कर लिया। भगवंत जी, थोड़े को जानकारी है? जी मैं जानकारी है भी कि सी बी आई दे इंटरफेरेंस तो बाद, रिपोर्ट तो बाद, उत्थे दो जड़े मेडिकल जिन्होंने सर्टिफाइड किया बंदयां नूं चार्ज नहीं किया, उन्होंने कामों तो हटा दिता उन्होंने जी, दो मेडिकल ऑफिसर नूं जी, ते जिमें कि वह कहिंदे उन्होंने सजा करांगे ते ये ते वो। एक्चुअली जी आप अगे पहला भी गल्लां करदे हां कि इह लोकां दे दबाव नाल इह इत्थे तक पहुँचा गया, नहीं तो बई कि उन्होंने दो मेडिकल ऑफिसर जिहड़े वह डिस्चार्ज करने पए ने। जिहड़ा एक जे ये ना से लोग करते नहीं तो उन्होंने यह गल बिल्कुल इस उत्ते मिट्टी पालनी सी, धूड़ पालनी सी ते अखों हौला कटना सीगा। तो जदों असी ये गल्लां हजे करते इस लई लड़ाई करते पए हाँ, तो मेरे वीर जिहड़े साडे, मैं हमेशा कहना कि साडे नालों भी ज़्यादा ज्ञान रखते हैं, नॉलेज रखते हैं, अप टू डेट रखते हैं, उन्होंने पता होगा कि दिल्ली के विच कित्थे मनीषा का केस है। बिल्कुल इस गल तो तुम अंदाजा ला दो कि विद इन ए मंथ, विद इन दो हफ्तों के दिल्ली के गुड़मंडी के एरिए एक गरीब घर की लड़की, दलितों की लड़की, वह किसी के घर के कम कर जाती सी, तो जो अपने करते ने बेचारे सफाइया का भांडे मांजन का सीगा, तो वो कुड़ी जदों अपने मतलब कि वह पता लग्या भी उसनू बिल्कुल सेम तरीके नाल उन्होंने जिहड़ी गल रिपोर्ट आउंदी है बाहर कि वह लड़की नू जबरदस्ती की गई, बलात्कार किया, उस नाल रेप किया, तो उसनू ये फिर उस पर भी यह इल्जाम लग्या कि उन्हें सुसाइड कर लिया, उन्हें आत्महत्या कर ली कुड़ी ने। यह गुड़मंडी की गल है दिल्ली की, तो उसका बिल्कुल उस तरीके रात को 10 बजे उसका संस्कार दाग देते हैं। यह चार दिन या अपने सॉरी 2 अक्तूबर की गल है जी। तो यह मतलब कहना भी जो कुछ आप इस तो अंदाजा लगा सकते हैं कि जेडे असल जी दलित कम्यूनिटी है, जां गरीब बंदा कोई भी है, वो दलितों तो असं चलो एस सी कहने जां होर कहने, पर कोई भी गरीब बंदा है ना, वह उसकी जान माल उसकी इज्जत बिल्कुल हिफाजत नहीं, उस कोई पूछण वाला है नहीं गा। मुल्क दे विच इस तरह का जंगल राज स्थापित होता जा रहा, तो ये जी हुण जी अप टू डेट ये हैगियां आ। बिल्कुल भगवंत जी, मैनू ये गल समझ नहीं आ रही कि दिनों दिन जिहड़ा भारत दे विच जो कुछ हो रहा वो उसनू किवें ठल पाई जाएगी। मोदी दे आउण दे नाल जो हालात भारत दे खराब होए ने, इहो जिहे हालात अगे पहलां नहीं देखण नू मिले सी जिहड़े हुण देखदे हो। सकदा पहलां इन्ना मीडिया ना होया होवे, उहदे करके बाहर ना आउंदे होण, लेकिन इन्ने वड्डे पद्धर ते आम लोगों के नाल जो हो रहा वो मेरे ख्याल कदे भी नहीं होया होगा। पिछले दिन जदों असी मनीषा की गल करते तो एक फोन आया सी कि साथी ने कहा सी कि उन्होंने घर दे देखो जी वो हिंदू धर्म की गल करते हैं, क्योंकि जदों असी उन्होंने पूछा भी असी जाणिया भी उन्होंने संस्कार किदा करना, उन्होंने हिंदू धर्म अनुसार करना, तो उस वेले मैं ये गल कही सी कि साडा सबजैक्ट ही नहीं है भी उन्हों का धर्म किहड़ा है। तो हुण खैर अज जिहड़ी नवीं खबर आई है कमल जी, हाथरस के 150 लोगों ने हिंदू धर्म छड़ के बुद्ध धर्म अपना लिया, ये नाल कमल जी थानू की लगता ये जिहड़ी चेंजिंग आई है, और एक होर मंदभागी खबर जिहड़ी भगवंत जी ने दिती है, तुसी किस नज़रिए नाल देखते इस खबर नूं? हाँ जी, चलो जी, पहलों तां सारी मैनेजमेंट टीम नूं मेरे वल्लों जय गुरदेव ते बहुत बहुत थोड़ा धन्यवाद। आपां इह जिहड़ी थोड़ी चाहल जी गल आ, इह भी
बहुत सारे लोगों ने उत्थों 150 के करीब ज उस तो वध भी हो सकते हैं भी जोड़े लोगों ने यह बुद्ध धर्म को अपना लिया जी इंसीडेंट होने तो बाद जी। देखो ये कितना कितने जोड़े बहुतात गिणती है ना इंडिया की जो आप गल करिए किसी ना किसी धर्म के नालों लोग जुड़े हुआ तो धर्म के नाल जुड़े हुए तो जदों फिर धर्म के इदा दुरीतियां आदियाँ जिमें कि चाहे हिंदू धर्म की अज गल करो अज देखो तो जोड़े रेप हो रहे आ चाहे वह कठुआ के होया पहला जम्मू कश्मीर के उदों चाहे यूपी के होए आ जी इन तो गल्ला सामने साढ़े आदियाँ आ कि धर्म के नाते यह लोग जोड़े आ लोगों कि बरगला के बच्चियों कि अपने शिकंजे लैके उन्होंने बलात्कार करते होर उन्होंने छेड़छाड़ होंगी आ ये बहुत समय तो चलता आ रहा पर जोड़ा हूँ जाने कि जदों की यह मोदी सरकार आई है हूँ यह तो खुल के ही हो गया चाहल जी ये तकरीबन जो आप मान के देखिए भी जिदा उन्होंने कोई किसी का डर ही नहीं रहा होंगे भी जिदा उन्होंने इदा लगता कि साड़ी सरकार आ साड़ी गवर्नमेंट आ साड़े एरिए एम पी एम एल एस साड़ी बहनी उठनी आ सानू कोई डर नहीं किसी का है ना तो उहदे नाल इह जिहड़े रेप आ केस आ होर भी जिहड़ी मार कुटाई आ जां तशद्दुद आ जिहड़ा आ लोकां ते उह बहुत ज़्यादा वधिया आ पहलां नालों तो जिहड़ी गल आपां करदे आ भी उन्होंने चेंज कर लिया जिहड़ा है ना धर्म चेंज करन दे देखो सामने तो यही आउंदा भी जदों किसे नाल कोई धक्का हुंदा धक्का हुंदा तां ਉਹ ਫਿਰ ਲੋਕ ਸੋਚਦੇ ਆ ਕਿ ਅਸੀਂ ਇਦਾਂ ਦੇ ਧਰਮ ਤੋਂ ਕੀ ਲੈਣਾ ਜਿਹੜਾ ਸਾਡੀਆਂ ਬੇਟੀਆਂ ਦੀ ਸਾਡੇ ਬੱਚਿਆਂ ਦੀ ਹਿਫਾਜ਼ਤ ਨਹੀਂ ਕਰ ਸਕਦਾ ਬਿਲਕੁਲ ਹੈ ਨਾ ਅਤੇ ਇਹ ਉਹ ਬੋਧੀ ਬਣ ਗਏ ਜਾਂ ਉਹ ਹੋਰ ਕਿਸੇ ਧਰਮ ਦੇ ਵਿੱਚ ਚਲੇ ਗਏ ਜੀ ਉਹ ਇੱਕ ਅਲੱਗ ਵਿਸ਼ਾ ਆ ਨਾ ਕਿਉਂਕਿ ਧਰਮ ਦੇ ਨਾਲ ਜੁੜੇ ਹੋਏ ਲੋਕਾਂ ਦੇ ਸਰੋਕਾਰ ਲੋਕਾਂ ਦੇ ਪੈਰੋਕਾਰ ਜਿੱਦਾਂ ਕਿ ਪਹਿਲਾਂ ਤੋਂ ਪੀਰ ਪੈਗੰਬਰਾਂ ਜਿੱਦਾਂ ਕੋਈ ਮੌਜ ਮਸਤੀ ਜੋ ਵੀ ਹੈਗਾ ਜਿੱਦਾਂ ਉਹਨਾਂ ਦੇ ਵੱਡੇ ਵਡੇਰੇ ਜਿਹੜੇ ਜੁੜੇ ਹੋ ਸੀਗੇ ਜੀ ਉਹਨਾਂ ਤੋਂ ਇਹ ਚੱਲਿਆ ਆਉਂਦਾ ਆ ਸਮਾਜ ਦੇ ਵਿੱਚ ਸੁਸਾਇਟੀ ਦੇ ਵਿੱਚ ਹੈ ਨਾ ਅਤੇ ਉਹਨਾਂ ਨੂੰ ਜੇ ਉਹ ਇਸ ਧਰਮ ਨਾਲ ਟੁੱਟਿਆ ਤਾਂ ਹੋਰ ਕਿਸੇ ਦੇ ਵਿੱਚ ਗਏ ਆ ਨਾ ਪਰ ਇੱਥੇ ਦੇਖਣ ਨੂੰ ਇਹੀ ਆਪਾਂ ਨੂੰ ਮਿਲਦਾ ਆ ਵੀ ਧਰਮ ਆ ਜਿਹੜਾ ਉਹ ਚਾਹੇ ਕੋਈ ਵੀ ਹੋਵੇ ਜੀ ਉਹਦੇ ਨਾਲ ਕਈ ਥਾਵਾਂ 'ਤੇ ਇੰਡੀਆ ਵਰਗੀਆਂ ਕੰਟਰੀਆਂ ਦੇ ਵਿੱਚ ਵਾਇਲੈਂਸ ਜਿਹੜਾ ਆ ਅੱਜ ਦੀ ਡੇਟ ਦੇ ਵਿੱਚ ਬਹੁਤ ਫੈਲ ਰਿਹਾ ਜੀ ਧਰਮ ਜਦਕਿ ਇਹ ਬਣਾਇਆ ਜਾਂ ਬਣਿਆ ਤਾਂ ਸੀਗਾ ਕਿ ਲੋਕਾਂ ਦੀ ਹਿਫਾਜ਼ਤ ਕਰਨ ਲਈ ਹੈ ਨਾ ਕਿ ਲੋਕਾਂ ਨੂੰ ਗਰੀਬ ਮਜ਼ਲੂਮਾਂ ਦੀ ਰੱਖਿਆ ਕਰਨ ਲਈ ਜਾਂ ਉਹਨਾਂ ਨੂੰ ਉਹਨਾਂ ਦੇ ਪੈਰੋਕਾਰ ਉਹਨਾਂ ਨੂੰ ਉਹਨਾਂ ਦੀ ਮਦਦ ਕਿਸ ਤਰੀਕੇ ਨਾਲ ਕੀਤੀ ਜਾਵੇ ਜੇ ਕਿਸੇ ਕੋਲ ਘਰ ਨਹੀਂ ਹੈ ਜਾਂ ਕੁਛ ਹੋਰ ਵੀ ਕਿਸ ਤਰ੍ਹਾਂ ਦੀ ਮਦਦ ਜਿਹੜੀ ਆ ਉਹ ਕੀਤੀ ਜਾਵੇ ਪਰ ਇਹ ਧਰਮ ਦੇ ਨਾਂ 'ਤੇ ਅੱਜ ਜਿੱਡਾ ਵੱਡਾ ਠੱਗਪੁਣਾ ਜਿਹੜਾ ਆ ਉਹ ਮੂਹਰੇ ਆਇਆ ਆ ਪਿਛਲੇ ਸਮੇਂ ਤੋਂ ਪੁਜਾਰੀਵਾਦ ਜਿਹੜਾ ਆ ਜਿੱਦਾਂ ਹੁਣ ਸਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਲੁੱਟ ਕਿੱਦਾਂ ਹੋ ਰਹੀ ਆ ਹੈ ਨਾ ਚਾਹੇ ਆਪਾਂ ਤਾਂ ਇੰਡੀਆ ਦੀ ਗੱਲ ਕੀ ਆਪਾਂ ਬਾਹਰਲੀਆਂ ਕੰਟਰੀਆਂ 'ਤੇ ਵੀ ਕਰੀਏ ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ ਕਿਉਂਕਿ ਕਮਲ ਜੀ ਜਿਹੜਾ ਧਰਮ ਆ ਮੈਂ ਇਹ ਸਮਝਦਾ ਵੀ ਧਰਮ ਦੇ ਬਦਲ ਦੇ ਨਾਲ ਜਾਂ ਕੋਈ ਸਾਡੇ ਜਿਹੜੇ ਹਾਲਾਤ ਆ ਉਹ ਸੁਧਰਨ ਵਾਲੇ ਨਹੀਂਗੇ ਲੇਕਿਨ ਹਾਂ ਸਾਡੇ ਰੀਤੀ ਰਿਵਾਜ਼ ਜਿਹੜੇ ਆ ਉਹ ਕਿਤੇ ਨਾ ਕਿਤੇ ਧਰਮ ਨੂੰ ਮੰਨਣ ਦੇ ਨਾਲ ਏਕਤਾ ਜ਼ਰੂਰ ਹੋ ਜਾਏਗੀ ਵੀ ਕਿਤੇ ਨਾ ਕਿਸੇ ਪਾਸੇ ਅਸੀਂ ਜ਼ਰੂਰ ਖੜ੍ਹ ਜਾਂਗੇ ਲੇਕਿਨ ਕੰਸ਼ੀ ਟੀ ਵੀ ਦਾ ਮਕਸਦ ਜਿਹੜਾ ਆ ਉਹ ਧਰਮ ਨੂੰ ਕਿਸੇ ਵੀ ਧਰਮ ਨੂੰ ਪ੍ਰਮੋਟ ਕਰਨਾ ਨਹੀਂ ਹੈਗਾ ਜਿਹੜਾ ਖਬਰਸਾਰ ਹੈ ਅਸੀਂ ਉੱਥੇ ਕੀ ਹੋਇਆ ਉਸ ਬਾਰੇ ਤੁਹਾਡੇ ਨਾਲ ਗੱਲ ਕਰ ਰਹੇ ਜੀ ਕਮਲ ਜੀ ਹਾਂਜੀ ਧਰਮ ਦੀ ਆਪਾਂ ਪਹਿਲਾਂ ਵੀ ਗੱਲ ਹੁਣ ਚੱਲਦੀ ਆ ਆਪਣੇ ਧਰਮ ਦੇ ਨਾਂ 'ਤੇ ਧਰਮ ਦੇਖੋ ਬਹੁਤ ਵੱਡੀ ਮੰਦਭਾਗੀ ਜਿਹੜੀ ਇਹ ਘਟਨਾ ਹੋਈ ਆ ਉਹ ਲੋਕ ਛੱਡ ਕੇ ਚਲੇ ਗਏ ਜਿੱਦਾਂ ਆਪਾਂ ਪਹਿਲਾਂ ਕੈਰੀ ਓਨ ਰੱਖੀ ਇਸ ਗੱਲ ਨੂੰ ਕਿ ਹੋਰ ਧਰਮ ਦੇ ਵਿੱਚ ਚਲੇ ਗਏ ਪਰ ਉੱਥੇ ਹੁਣ ਇਹ ਵੀ ਗੱਲ ਆਉਂਦੀ ਆ ਕਿ ਜਿਹੜੇ ਉਹ ਦੂਸਰੇ ਧਰਮ ਦੇ ਵਿੱਚ ਚਲੇ ਗਏ ਆ ਕਿ ਉਹ ਧਰਮ ਉਹਨਾਂ ਦੀ ਹਿਫਾਜ਼ਤ ਕਰੂਗਾ ਜਾਂ ਉਹ ਕਰਨ ਦੇ ਸਮਰੱਥ ਹੈਗਾ ਕਿਉਂਕਿ ਧਰਮਾਂ ਦੇ ਨਾਲ ਧਰਮ ਦੇ ਵਿੱਚ ਚੇਂਜ ਕਰਨ ਦੇ ਨਾਲ ਕੁਛ ਚੇਂਜ ਨਹੀਂ ਹੋਣਾ ਹੈਗਾ ਚਾਹਲ ਜੀ ਇਹ ਸਮਾਜ ਆ ਜਿਹੜਾ ਸੁਸਾਇਟੀ ਆ ਨਾ ਸੁਸਾਇਟੀ ਨੂੰ ਚੇਂਜ ਕਰਨਾ ਪੈਣਾ ਜਿੱਥੋਂ ਤੱਕ ਕਿ ਮੈਂ ਸਮਝਦਾ ਹਾਂ ਕਿ ਲੋਕਾਂ ਦੇ ਦਿਮਾਗ ਦੇ ਵਿੱਚ ਇੰਨੀ ਨਫ਼ਰਤ ਜਿਹੜੀ ਭਰੀ ਹੋਈ ਆ ਨਾ ਕਿ ਚਾਹੇ ਉਹ ਜਾਤੀਵਾਦ ਦੀ ਹੋਵੇ ਚਾਹੇ ਉਹ ਗਰੀਬ ਦੀ ਹੋਵੇ ਚਾਹੇ ਉਹ ਐਜੂਕੇਸ਼ਨ ਤੱਕ ਲਾ ਲਓ ਕਿੱਦਾਂ ਲੋਕਾਂ ਨੂੰ ਜਿਹੜੇ ਗਰੀਬ ਲੋਕ ਆ ਉਹ ਜਦੋਂ ਐਜੂਕੇਸ਼ਨ ਦੇ ਲਈ ਯੂਨੀਵਰਸਿਟੀਆਂ ਦੇ ਵਿੱਚ ਜਾਂਦੇ ਆ ਕਾਲਜਸ ਦੇ ਵਿੱਚ ਜਾਂਦੇ ਆ ਉਹਨਾਂ ਨਾਲ ਜਿਹੜਾ ਮਤਭੇਦ ਹੁੰਦੇ ਆ ਹੈ ਨਾ ਜਾਣੀ ਕਿ ਸਾਰਾ ਓਲਡ ਰਾਊਂਡ ਜਿੱਦਾਂ ਆਪਾਂ ਜੇ ਆਪਾਂ ਸਾਰੇ ਰਲਾ ਮਿਲਾ ਕੇ ਦੇਖੀਏ ਤਾਂ ਇਹ ਸਾਰਾ ਹੀ ਹੈਗਾ
भी सोसाइटी चेंज करने की जरूरत आ, ना कि एक धर्म तो जे आप दूजे धर्म चल जाइए शायद साड़ी हिफाजत ज सानू चंगा रहूगा। मेरा मेरा यह मानना बिल्कुल ठीक गल सही है जी। कमल जी एक एक विचारधारा यह भी कहती है कि राज बिना ना धर्म चले है, धर्म बिना सब दले मले है। एक विचारधारा यह भी कहती है जो बुद्ध को देखा जाए तो वो एक राजे का पुत्र से आने वाला राजा से, लेकिन राजपाट छड़ के धर्म बनाया। उधरों जो जैन धर्म की गल की करिया जाए तो वह भी सिद्धा जिहड़ा महावीर से एक राजे का पुत्र से और उन्हें भी राज छड़ के एक नवा धर्म शुरू किया। साडा मकसद अज का ये धर्म के दुआले घूमना नहीं है, साडा मकसद हैगा सिक्ख्या दे नाल। जो हुणे ने इन्हां भाजी उन्होंने गल की है कि एक इंटरव्यू चल रही अज्ज कल सोशल मीडिया के उत्ते, किसी रक्षे वाले नूं पुछया जांदा वी तैनूं रोटी कपड़ा चाहिए, वह कहिंदा नहीं मैनूं रोटी कपड़ा नहीं चाहिए, मेरे बच्चों शिक्षा चाहिए आ, पढ़ाई चाहिए आ, जे मेरे बच्चे पढ़ गए लिख गए तो रोजी रोटी तो असीं आप ही कमा लेंगे। भगवंत जी तुसीं कहा कि जिहड़े मैडिकल अफसर है दो कढे गए, हाँ जी, कि उहदे उन्हां नूं कढ़न दे नाल आले दुआले दा जिहड़ी एनवायरमेंट आ उहते आउण वाले समय च इह गल दा फर्क पै गया, उहनां दे कसब उहनां दे किसब दे विच उहनां दे धंधे च उहनां दे कारोबार दे विच इह उहनां दे प्रोफैशन दे विच इह गल जदों जाएगी वी दो अफसर डिसमिस होए आ वी उह अपनी गांह तों जॉब जिहड़ी आ उह चज ना करनगे। असल दे विच जिवें ना आपां किसे नूं कैंसर दी बीमारी लगी हुंदी आ जी, कोड़ की बीमारी लगी होंगी है जी, तो तुसी वो जरा उस कोड़ तो एक दिसदा आ जी या कैंसर एक दिसदा आ, पर जिहड़ा सारा शरीर आ उहदे च नुक्स आ जी, वह जिहड़ा समाज है इन्ना गुजर चुकया है, इन्ना उत्थे गंद पै चुकया बई उस नूं दो अफसर कढ़न नाल ਉਹ ਸਮਾਜ ਨਹੀਂ ਸੁਧਰਨ ਲੱਗਿਆ। ਬਿਲਕੁਲ, ਜਦ ਤੱਕ ਲੋਕਾਂ ਦੀ ਵਿਚਾਰਧਾਰਾ ਲੋਕਾਂ ਦਾ ਸੋਚਣ ਦਾ ਤਰੀਕਾ ਨਹੀਂ ਵਰਤਣ ਦਾ, ਹੁਣ ਉਸੇ ਯੂਪੀ ਦੇ ਵਿੱਚ ਜਦੋਂ ਉਹ ਇੱਕ ਪਾਸੇ ਦੋ ਅਫਸਰਾਂ ਨੂੰ ਕੱਢਦੇ ਪਏ ਆ, ਉੱਥੇ ਦਾ ਇੱਕ ਐਮ ਪੀ ਇੱਕ ਬੰਦੇ ਦੀ ਉਸਦਾ ਇੱਕ ਐਮ ਪੀ ਦਾ ਸਪੋਰਟਰ ਸੀਗਾ, ਉਹਨੇ ਗੋਲੀ ਚਲਾ ਦਿੱਤੀ ਬੰਦਾ ਮਾਰ ਦਿੱਤਾ ਜੀ, ਅਤੇ ਉਹ ਹੀ ਸੁਰਿੰਦਰ ਸਿੰਘ ਨਾਂ ਦਾ ਹੈਗਾ ਆ ਜਿਹੜਾ ਉੱਥੇ ਐਮ ਪੀ ਆ, ਉਹ ਛਾਤੀ ਪਿੱਟ ਕੇ ਕਹਿੰਦਾ ਪਿਆ ਬਈ ਖੱਤਰੀ ਕਾ ਬੇਟਾ ਹੂੰ, ਕੋਈ ਹੱਥ ਨਹੀਂ ਲਗਾ ਸਕਦਾ ਜੀ। ਜਦੋਂ ਇਸ ਤਰ੍ਹਾਂ ਦਾ ਸਮਾਜ ਜਿੱਥੇ ਵਿੱਚ ਹੈਗਾ ਵੀ ਉੱਥੇ ਉਹ ਕਿਸ ਤਰ੍ਹਾਂ ਲੋਕ ਉਸ ਕੋਲ ਬਚਣਗੇ। ਜਿਹੜਾ ਹੁਣ ਇਹ ਜ਼ਰੂਰ ਹੁੰਦਾ ਜਿਹੜਾ ਇੱਕ ਥੋੜ੍ਹਾ ਬਹੁਤਾ ਉਹਦੇ ਨਾਲ 19 ਦਾ ਫਰਕ ਪੈਂਦਾ, ਜਦੋਂ ਕੋਈ ਬੰਦਾ ਕੱਢਿਆ ਤਾਂ ਨੌਕਰੀ ਜਾਂਦੀ ਆ ਉਸ ਬੰਦੇ ਨੂੰ ਥੋੜ੍ਹਾ ਸੋਚਣਾ ਪੈਂਦਾ ਬੱਚੇ ਕਿੱਦਾਂ ਪਾਲਾਂਗਾ, ਪਰ ਉਹਦੇ ਨਾਲ ਉਹ ਜਿਹੜੀ ਹਰਕਤਾਂ ਬਿਲਕੁਲ ਬੰਦ ਨਹੀਂ ਹੁੰਦੀਆਂ ਹੈਗੀਆਂ, ਅਤੇ ਇਹ ਜਿਹੜਾ ਨਾ ਆਮ ਲੋਕਾਂ ਨੂੰ ਸਿਰਫ ਅਤੇ ਸਿਰਫ ਗੁੰਮਰਾਹ ਕਰਨ ਲਈ ਜਾਂ ਉਹਨਾਂ ਦੇ ਠੰਡਾ ਛਿੜਕਣ ਲਈ ਜਾਂ ਅੱਖਾਂ 'ਚ ਧੂਲ ਚੁੱਕਣ ਲਈ ਹੁੰਦਾ ਆ, ਨਹੀਂ ਤਾਂ ਅਦਰਵਾਈਜ਼ ਉਹ ਉਹੀ ਮੋਦੀ ਆਪਾਂ ਨੂੰ ਸਭ ਨੂੰ ਪਤਾ ਵੀ ਜੇ ਜਿਹੜਾ ਯੋਗੀ ਦੀ ਜਾਂ ਮੋਦੀ ਦੀ ਜਿਹੜੀ ਉੱਥੇ ਜਿਹੜਾ ਉਹਨਾਂ ਦਾ ਐਕਚੁਅਲੀ ਜਿਹੜਾ ਉਹਨਾਂ ਦਾ ਪਲੈਨ ਹੈਗਾ ਆ ਉਹ ਬਿਲਕੁਲ ਜਿਹੜਾ ਮੁੜ ਕੇ ਉਹ ਸ਼ਰੇਆਮ ਜਿਹੜਾ ਕਹਿੰਦੇ ਨੇ ਕਈ ਵਾਰ ਵੀ ਗੱਲ ਹੋਰ ਪਾਸੇ ਜਾਂਦੀ ਹੈ ਵੀ ਅਸੀਂ ਮਨੁਸਮ੍ਰਿਤੀ ਮੁੜ ਕੇ ਲਿਆਉਣੀ ਆ, ਅਸੀਂ ਰਾਮ ਰਾਜ ਲਿਆ ਕੇ ਆਉਣਾ, ਉਹ ਜਿਹੜੇ ਲੋਕ ਇਸ ਤਰ੍ਹਾਂ ਦੀ ਗੱਲਾਂ ਕਰਦੇ ਨੇ ਤਾਂ ਉਹਨਾਂ ਦੀ ਗੱਲ ਇਹ ਕਲੀਅਰ ਹੋ ਜਾਂਦੀ ਆ, ਇਹ ਗੱਲ ਪਤਾ ਲੱਗ ਜਾਂਦਾ ਵੀ ਉਹ ਅਸਲ ਵਿੱਚ ਚਾਹੁੰਦੇ ਕੀ ਨੇ। ਉਹ ਚਾਹੁੰਦੇ ਨੇ ਕਿ ਜਿਹੜੇ ਸਾਡੇ ਲੋਕ ਗਰੀਬ ਲੋਕ ਨੇ, ਜਿਹੜੇ ਦਲਿਤ ਲੋਕ ਨੇ, 100 ਕਰੋੜ ਛੋਟੀਆਂ ਜਾਤਾਂ ਦੇ ਲੋਕ ਨੇ, ਉਹਨਾਂ ਲੋਕਾਂ ਨੂੰ ਮੁੜ ਕੇ ਉਹ ਆਪਣੀ ਔਕਾਤ ਸਮਝਣ, ਉਹ ਇਹ ਕਹਿੰਦੇ ਨੇ ਵੀ ਇਹ ਲੋਕ ਜਿਸ ਕੰਮ ਲਈ ਇਹ ਬਣੇ ਨੇ, ਜੇ ਉਹਨਾਂ ਦੀ ਜਾਤਾਂ ਨੇ ਉਹੀ ਕੰਮਾਂ ਦੇ ਵਿੱਚ ਜਾਣ ਅਤੇ ਇਹ ਲੋਕ ਸਾਡੇ ਬਰਾਬਰ ਲਿਆਉਂਦੇ। ਉਹ ਮੇਰਾ ਗੱਲ ਵੀ ਉਹ ਲੋਕ ਅਸਲ ਦੇ ਵਿੱਚ ਲੋਕਾਂ ਨੂੰ ਇਹ ਇੱਕ ਟੈਸਟਿੰਗ ਸੀਗਾ ਜਿਹੜਾ ਆਪਾਂ ਪਲ ਕੀਤੀ ਸੀ ਵੀ ਉਹ ਇਹ ਜਿਹੜਾ ਨਾ ਇੱਕ ਛੋਟੀ ਜਾਤ ਦੀ ਕੁੜੀ ਨੂੰ ਇੱਕ ਇਸ ਤਰ੍ਹਾਂ ਰੇਪ ਕੀਤਾ ਗਿਆ, ਰਾਤ ਨੂੰ ਸਾੜ ਦਿੱਤਾ ਗਿਆ, ਉਹਨਾਂ ਨੂੰ ਇਹ ਸਿਰਫ ਇੱਕ ਟੈਸਟਿੰਗ ਹੈ ਉਹਨਾਂ ਦੀ, ਸਾਡੇ ਸਮਾਜ ਨੂੰ ਉਹ ਟੈਸਟ ਕਰਦੇ ਪਏ ਨੇ ਇਹ ਲੋਕ ਕਿੱਥੇ ਖੜ੍ਹੇ ਨੇ। ਅਤੇ ਐਸੇ ਦੇ ਇਹ ਨਹੀਂ ਗੱਲ, ਮਤਲਬ ਕਿ ਆਹ ਇੱਕ 10 ਸਾਲ ਦੀ ਲੜਕੀ ਆ, ਉਸ ਨੂੰ ਰੇਪ ਕੀਤਾ, ਮਾਰ ਦਿੱਤੀ ਆ, ਇਹ ਮਤਲਬ ਕਿ ਆਹ ਹਫ਼ਤੇ ਦੀ ਗੱਲਾਂ ਨੇ ਜੀ। ਇੱਕ ਔਰਤ ਸੀ, ਉਹ ਪੁਲਿਸ ਔਫਿਸਰ ਨੇ ਉਸ ਨਾਲ ਬਲਾਤਕਾਰ ਕੀਤਾ, ਰੇਪ ਕੀਤਾ ਆ, ਅਤੇ ਉਸ ਔਰਤ ਨੇ ਸੁਸਾਈਡ ਕਰ ਲਿਆ। ਇਹ ਮਤਲਬ ਕਿ ਇਹ ਇੱਕ ਆਮ ਘਟਨਾ, ਇੱਕ ਵਰਤਾਰਾ ਬਣ ਗਿਆ ਉਹ ਸਮਾਜ ਦਾ, ਜਿਹੜਾ ਸਮਾਜ ਆ ਉਹਦੇ ਵਿੱਚ। ਹੁਣ ਜਿਹੜੀ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਜਿਹੜਾ ਉਹ ਜਿਹੜੇ 150 ਲੋਕਾਂ ਨੇ ਸਾਡੇ ਭਰਾਵਾਂ ਨੇ, ਉਹਨਾਂ ਨੇ ਹਿੰਦੂਇਜ਼ਮ ਛੱਡ ਕੇ, ਹਿੰਦੂ ਧਰਮ ਛੱਡ ਕੇ ਬੁੱਧ ਧਰਮ ਵੱਲ ਹੋਏ ਨੇ, ਇੱਕ ਪ੍ਰੋਟੈਸਟਿੰਗ ਸਟੈਪ ਹੈਗਾ ਜੀ ਜਿਹੜਾ ਚੰਗਾ ਆ ਜੀ, ਕਿ ਘੱਟੋ ਘੱਟੋ ਉਹ ਉਹਨਾਂ ਨੂੰ ਬੇਸ਼ੱਕ ਮੈਂ ਇਹ ਕਹਿੰਦਾ ਵੀ ਇੱਕ ਜਿਹੜਾ ਹਿੰਦੂ ਧਰਮ ਇੱਕ ਗ੍ਰਹਿਣ ਆ, ਮੈਂ ਮਾਫ਼ ਕਰਨਾ ਜੇ ਗੁੱਸਾ ਲੱਗੇ, ਵੀ ਉਹਦੇ ਵਿੱਚ
रहन नूं थां है नहीं जिहड़े छोटी सो कोल छोटी जातां दे लोक ने उन्हां दे लई तां बिल्कुल जगह नहीं ते उहदे विच उहनां नूं छड्डणा तां इह हज़ारां साल पहलां चाहीदा सीगा बिल्कुल ते हुण जिहड़ा छड्डिया फिर भी कोई माड़ी गल नहीं चंगा कीता उहनां लोकां ने छड्डिया ते बुद्ध धर्म इस टाइम चंगे धर्म आ जिहड़े जिन्ने भी धर्म उहनां दे विचों लगभग इक जी उहदे विच कुछ ज़्यादा गुण हैगे ने ते इह हैगा ऐसे तरह लोगों ने तंग हो के एक समय के लोग धर्म बदलते आए हैं जेड़े कि मैं गल की तो दूर जाती लगनी है तो बई कोई बड़े धर्म इस टाइम ने जो सिख धर्म छड़ के उन्होंने अलग होना पाया तो जहाँ जो छोटे धर्म ने उन्होंने लोग टाइम टू टाइम जो उन्होंने कृतियां आ जाए निगर जाते हैं धर्म लोगों धर्म छड़ने पैदे ने तो धर्मां दी जिहड़ी हैगी एक अलग विशा आ भी धर्म की हैगा किस तरह ये सारा कुछ कित फिर विचार किया जा सकता है तो जी प्यारे दर्शको बिल्कुल सही है कि जदों उसो रजनीश ने भी बहुत साल पहला कहा कि जिहड़े चमार जाति के लोग आ जां होर इस किस्म के मन्निया जांदा वी छोटी जाति के इन्हां नूं हिंदुआं दे मंदरां च नहीं जाना चाहिए इन्हां नूं उन्हां दा अविष्कार कर देना चाहिए जदों ये जाना छड़ देणगे तां अपने आप उन्हां दी इनकम भी जिहड़ी आ घट जाएगी और लोड़ उन्हां नूं होएगी ये बड़ी देर तो यह विशा चलता आ रहा जिन्हों जिहड़ा धर्म भी चंगा लगता उन्हां नूं उस धर्म विच चले जाना चाहिए हिंदुआं ने हमेशा ही पिछले दिन जदों सुषमा स्वराज अपने बहुमत नाल आई तो आउंदे उन्होंने कहा कि गीता नूं राष्ट्रीय जिहड़ा बुक मन्नी जावे इहनूं एक ग्रंथ मन्निया जावे भारत दा हिंदुस्तान दा उहदे अनुसार भी हिंदुस्तान दा इह ग्रंथ है तो बहुत सारी बहस चली सी भी जिहदे विच इह लिखिया जावे ढोल शूद्र नारी इहो जिहा तरां दा बिल्कुल ताड़न के पशु बराबर मा मनुख नूं समझा जाए औरत नूं माड़ा समझा जाए वह कदे भी भारत की मुख ग्रंथ नहीं हो सकता प्यारे दर्शको अमां कि अज दा प्रोग्राम है पक्ष के मसले पर जिंदगी नाल जुड़ियां हुईयां चंगियां माड़ियां गल्लां भी असीं तुहाडे नाल करांगे एक वीडियो मैं तुहाडे नाल आ खबर तो बाद सांझी करांगे कि तगड़ा बंदा जिहड़ा हुंदा उह चपेड़ा मारदा उह कुटदा दूजे नूं लेकिन जिहड़ा माड़ा हुंदा उह दंदियां वढदा इत्थे कांशी टीवी स्टूडियो च वी दंदियां वढ़न दी मैं तुहानूं इक बाद च खबर दिखावांगा स्टूडियो वल्लों रेडी होएगी केदीप साडे च नहीं रहे बड़ा वड्डा नां बहुत वड्डे सिंगर और कमेडियन मैनूं याद है कि मेरी उम्र दे लोक जिहड़े असीं जदों छोटे छोटे सी तां माई मोणों केदीप जगमोहन कौर दियां कॉमेडी जिहड़ी अज्ज कल तुसीं देखदे उहनां नालों बेहतर कमेडी जिहड़ी सी उह इहनां दी हुंदी सी अक्सर ही कदी पोस्टी कनेडा विच पोस्टी अमेरिका दे विच पोस्टी लंडन दे विच शायद तुसीं ये सुनिया होगा दो लफ्ज़ भगवंत जी तुसीं केदीप बारे कुछ कहना चाहोगे क्योंकि साड़ी मनोरंजन भी साड़ी जिंदगी दा एक हिस्सा बिल्कुल तुसीं ठीक है भाई असीं जदों असीं जवान इस तो बाद असीं इक तुहानूं फिल्म दिखावांगे जवान सीगे उस टाइम दे विच कुलदीप मां इन्हों का सारे का पूरा जोर से माई मोहन और काफ़ी इंटरटेनमेंट एक तुसी अपने जिहड़ा समाजिक साडा दायरा आ जिहड़ा उहदे विच लगभग बह के तुसी देख सकते सी ते इन्हां एक जिहड़ा कलाकार आ उह अपना कलाकारी उह लोकां लई पेश करदा आ ते जां किहनां लई पेश करदा आ उह कुरतियां नूं खत्म करने लई पेश कर अपनी गल करदा ते जां कुरतियां पैदा करने लई करदा उस तो उसका चरित्र असली समीकरण होंदा आ ते केदीप ते जान दा अफसोस है जे बिल्कुल जी प्यार दर्शको कांशी टीवी वालों भी असी उन्हां दे प्रोग्राम नाल दुख साझा करदे हां केदीप जिहड़ा आ हालांकि दोने के कुलदीप मानक ते केदीप दोने इकट्ठे तुरे सी नाम ही इकट्ठा सी इस करके उन्होंने के पा लिया दीप दी छड्ड के कुलदीप मानक दा नाम रहा ते केदीप इन्हां दा नाम जगमोहन कौर उन्हां दी पत्नी सी बहुत ही अव्वल दर्जे दी सिंगर और अपने उस समय दी पूरी हेक ला के बड़ी हेक मन्नी जाण वाली गायिका सी और उन्होंने कैनेडा दे विच जाके बाद दे विच रहना शुरू किया जिथे उन्हां दी बाद विच पीलिए दे नाल उन्हां दी भी डैथ हो गई सो सारे परिवार नूं साडे वल्लों कांशी टीवी वल्लों बहुत बहुत अफसोस प्रगट करदे हां आओ मैं जिहड़ी तुहाडे नाल गल कीती सी इक क्लिप आ कि तगड़ा बंदा जिहड़ा आ उह हमेशा चपेड़ा मारदा माड़ा बंदा दंदियां वढ़दा और कांशी टीवी चल रहा चंगा चल रहा मंदा चल रहा वधिया चल रहा पता नहीं किहनां नूं इह चंगा नहीं लग रहा उन्होंने कुछ दिन पहला इत्थे आ के स्टूडियो दे विच रात नूं ताला तोड़िया तोड़ के
तारां जिहड़ियां बढ़ दित्तियां जाणी दंदियां बढ़न की कोशिश की गई बाहां ते। सो आ देखते हैं की कीता की कराया जी। जगदेव धन गुरदेव पहली साहब संघ जी जिदा थो सारे पता है कंशी टीवी का जो अपना स्टूडियो चल रहा है। अज असं इतों सवा नौ बजे तो गए है प्रोग्राम करके जिंदे ला गए अलार्म ला के उदो किसी ने बंद ने आके इतने अपने जितने बिजली का कंट्रोल रूम का आज देखो जिंदा है इतों आके तारा बढ़ दी बिजली दियाँ जो तारा बढ़ दी थले मेन फ्यूज वो कटते है जिदे कारण सारी इंडस्ट्री जी है बिजली बंद हो गई है। सवा नौ साढ़े नौ बजे तक टीवी बंद होना जी होया यही कारण आ भी जो टीवी बंद होया किसी ने पता नहीं भी कौन बंदा साढ़े पिछे पिया है जो चाहता भी टीवी ना चले उस बंदे ने आ काम करवाया जता है इसमें भी टर्म कर दिता है अरे मेन प्लग के बोर्ड जो फ्यूज है थे सभी भन्ने पे है सारे बहुत ज्यादा डैमेज करता बिजली का ये हूँ जिन्ना चर नहीं ठीक हों उन्ना चर मुड़ के टीवी नहीं चलना चलना है कोशिश हैगी मेरे भी हमने एक बंद सद के चला रहे हैं तो उम्मीद है छेती छेती टीवी चल जाऊँगा लेकिन जो सोचने की गल है भी जो बंद ने योजा काम करने है कॉलोनियल हरकत कर रहा वो बंद चाहिए है कोई गल है आके सीधी साढ़े गल कर दे जो प्रॉब्लम कई है टीवी के टीवी ना वो सीधी गल कर सकता आके इदा दिन करने का की फायदा होया असं ये चाहते हैं भी जिन भी किया है ना वो बंदा क्लीयर होकर मुझे सामने आवे जे कोई गल करनी हैगी जो तो मर्जी आके साथ गलबात कर सकता है जो भी काम करना चाहता कोई है जिदा भी कहे उदा ही मैं बुलावे ना पर आज काम करने है ये एक बुजुर्गी का दिखावा है योजा काम करने के नाल टीवी बंद नहीं होने है टीवी अगे ना भी स्ट्रोंग चलूंगा सू सारी पब्लिक की सपोर्ट हैगी रमदासिया समाज वाल्मीकि समाज सारे सारे लोग चाहते टीवी चलने वास्ते साढ़े पिछले पांच चार बंद जो है थोड़े जे है जो ये एंट्री हुए है उन्होंने बंद चेतावनी देंगे है योजे हरकत करनी बंद कर दौ कोई गल करनी है सीधे बंद वालू आ गए समझ आ गए गल कर लो जो तुम गल करनी चाहते है योजा करने का कोई फर्क नहीं पैना है दो घंटे टीवी बंद हो जाऊ कोई फर्क नहीं पैना है टीवी द्वारा फिर चलूंगा जगते धन्यवाद जी थैंक यू। जी प्यारे दर्शकों देखिए तुसीं कंशी टीवी स्टूडियो दे विच की पाना वरत्या किसी नूं की लोड़ पै गई समझ नहीं आ रही। हंसराज जी बंगा जो चेयरमैन ने कंशी टीवी दे इन्हां ने बड़े क्योंकि भोले भाले ने इन्हां ने इन्हां दा दबका ही जिहड़ा इस तरीके दा हुंदा इन्हां दा कहण दा मतलब जे तुहानूं बाहली तकलीफ है तो फिर सामने आ के टकरो जे तुहानूं कुछ लगता कोई गलबात करनी है तो सामने आके करो आ जी कायर वाली गल यू नहीं करनी चाहिए ये ना दो दिन बंद हो जू टीवी दो महीने बंद हो जू लेकिन ज़्यादा देर नहीं होंगे होंगे ये छोटे जे काम है असी भी मीडिया के रहे हैं इदा दत्ते पानी पाने घर नहीं जलते होंगे जेकर तुम आगे कंधा के उत्ते तत्ता पानी पा दो घर लू नहीं होंगे होंगे। सो प्यारे दर्शकों तुम देखा कंशी टीवी जिहड़ा आ वो एक उस कम्यूनिटी का टीवी आ जिन्हां नूं कदे दिखाया नहीं सी जांदा बहुत सारे मीडिए इत्थे रहे ने पहलां उन्हां नूं थोड़े जे पैसे दे दिओ तो गुरु भगत गुरु रविदास लिख देंदे सी बाद फिर भगत लिखते सी बाबा साहब नूं नहीं लैणा वाल्मीकि महाराज नूं नहीं दिखाउणा लेकिन जदों तों बहुत सारे होर मीडिए आए आ प्रिंट मीडिया आया इलैक्ट्रॉनिक मीडिया आया उन्होंने वो चीज़ां नूं लिआंदा जिहड़ियां नहीं सी दिखाईयां जा रही हूँ जिहड़ा समा यह आ गया कि जिन्हां पिछे सुट्टिया जांदा सी मौका नहीं सी दित्ता जांदा किसी फिल्म दे विच कहा सी कि भाई इक्को बंदा सी डॉक्टर अंबेडकर जिन्हों एक मौका मिलिया सी ते भारत का संविधान लिख दिता इदां दे पता नहीं किन्ने लोग आ जिन्हां ने
ਨੂੰ ਜਾਣ ਬੁੱਝ ਕੇ ਮੌਕਾ ਨਹੀਂ ਦਿੱਤਾ ਜਾਂਦਾ, ਉਹ ਰੋਲ ਫੁੱਲ ਗਿਆ। ਕੈਨੇਡਾ ਅਮਰੀਕਾ ਬਾਹਰ ਆ ਕੇ ਅਸੀਂ ਲੋਕਾਂ ਨੇ ਉਹ ਮੌਕੇ ਪ੍ਰਦਾਨ ਕੀਤੇ ਆ, ਆਪਣੀ ਕਮਿਊਨਿਟੀ ਨੂੰ ਪੇ ਬੈਕ ਟੂ ਸੁਸਾਇਟੀ ਵੀ ਕੀਤਾ ਆ। ਸੋ ਪਿਆਰੇ ਦਰਸ਼ਕੋ, ਮੇਰੀ ਇਹ ਤੁਹਾਨੂੰ ਰਿਕੁਐਸਟ ਆ ਕਿ ਜੇ ਤੁਸੀਂ ਚਾਹੁੰਦੇ ਆ ਇਹ ਟੀ ਵੀ ਜਿਹੜਾ ਉਹ ਚੱਲਦਾ ਰਹੇ, ਬਾਰ ਬਾਰ ਕਹਿਣਾ ਬਾਹਲੀ ਵਧੀਆ ਗੱਲ ਵੀ ਨਹੀਂ ਹੁੰਦੀ, ਜੇ ਇਹ ਟੀ ਵੀ ਚੱਲਦਾ ਰਹੇ ਤਾਂ ਤੁਹਾਡੇ ਜੇਬ ਦੇ ਵਿੱਚੋਂ ਆਏ ਹੋਏ ਕੁਛ ਨੋਟਾਂ ਤੋਂ ਬਿਨਾਂ ਨਹੀਂ ਇਹ ਚੱਲਣਾ ਹੈ। ਸੋ ਤੁਹਾਡਾ ਸਹਿਯੋਗ ਹਰ ਵੇਲੇ ਚਾਹੀਦਾ ਜੀ। ਪਿਆਰੇ ਦਰਸ਼ਕੋ, ਪਹਿਲਾਂ ਅਸੀਂ ਗੱਲ ਕਰ ਰਹੇ ਸੀਗੇ ਮਨੀਸ਼ਾ ਬਾਰੇ, ਮਨੀਸ਼ਾ ਦੀ ਕੁਛ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਆ। ਔਰ ਹੁਣ ਜੋ ਸਾਡਾ ਰੈਗੂਲਰ ਜਿਹੜਾ ਮਸਲਾ ਚੱਲ ਰਿਹਾ ਉਹ ਹੈਗਾ ਕਿਸਾਨੀ ਮਸਲਾ। ਕਮਲ ਜੀ, ਕਿਸਾਨੀ ਮਸਲੇ ਨਾਲ ਸੰਬੰਧਿਤ ਤੁਹਾਡੇ ਕੋਲ ਕੀ ਅਪਡੇਟ ਆ, ਕਿੱਥੇ ਤੱਕ ਗੱਲ ਪਹੁੰਚੀ, ਕਿੰਨੀਆਂ ਕਮੇਟੀਆਂ ਹੋਈਆਂ ਕਿਸਾਨਾਂ ਦੀਆਂ? ਹਾਂਜੀ, ਇਹ ਚਾਹਲ ਜੀ ਪਿਛਲੇ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਆਪਾਂ ਸਾਰਿਆਂ ਨੇ ਦੇਖਿਆ ਆ ਪੰਜਾਬ ਦੇ ਵਿੱਚ ਕਿ ਕਿਸਾਨੀ ਦੇ ਜਿਹੜੇ ਮੁੱਦੇ ਆ ਬਹੁਤ ਜ਼ਿਆਦਾ ਭਖੇ ਹੋ ਆ, ਅਤੇ ਇਹਦੇ ਮੱਦੇਨਜ਼ਰ ਹੀ ਜਿਹੜਾ ਕਿਸਾਨ ਜਥੇਬੰਦੀਆਂ ਸੀਗੀਆਂ ਉਹਨਾਂ ਦਾ ਬਹੁਤ ਜ਼ਿਆਦਾ ਪ੍ਰੈਸ਼ਰ ਹੋਣ ਦੇ ਕਾਰਨ ਜਿਹੜੀ ਪੰਜਾਬ ਗੌਰਮੈਂਟ ਆ, ਸਾਡੀ ਕੈਪਟਨ ਸਰਕਾਰ ਆ, ਅਤੇ ਉਹਨੇ ਜਿਹੜਾ ਇਹ ਵਿਧਾਨ ਸਭਾ ਦੇ ਵਿੱਚ ਐਮਰਜੈਂਸੀ ਸੈਸ਼ਨ ਹੈ ਜਿਹੜਾ ਉਹ ਸੱਦਿਆ ਸੀਗਾ ਸਾਰੀਆਂ ਪਾਰਟੀਆਂ ਦਾ। ਸੋ ਉਹਦੇ ਵਿੱਚ ਕਾਂਗਰਸ ਤਾਂ ਹੈਗੀ ਸੀਗੀ ਅਤੇ ਨਾਲ ਜਿਹੜੀਆਂ ਹੋਰ ਪੰਜਾਬ ਦੀਆਂ ਪਾਰਟੀਆਂ ਜਿਵੇਂ ਆਮ ਆਦਮੀ ਪਾਰਟੀ ਅਤੇ ਅਕਾਲੀ ਦਲ ਪਾਰਟੀ, ਸੋ ਇਹਨਾਂ ਨੇ ਵੀ ਉਹ ਸੈਸ਼ਨ ਦੇ ਵਿੱਚ ਹਿੱਸਾ ਲਿਆ। ਅਤੇ ਉਹ ਸੈਸ਼ਨ ਦੇ ਵਿੱਚ ਜਿਹੜਾ ਸਾਨੂੰ ਦੇਖਣ ਨੂੰ ਮਿਲਿਆ ਆ ਕਿ ਕੁਛ ਵੀ ਦੋ ਦਿਨ ਦਾ ਚੱਲਿਆ ਸੈਸ਼ਨ ਤਾਂ ਜਣੀ ਉਹਦੇ ਵਿੱਚੋਂ ਕੋਈ ਵੀ ਸਿੱਟਾ ਕੋਈ ਖਾਸ ਜਿਹੜਾ ਆ ਉਹ ਬਾਹਰ ਨਹੀਂ ਆਇਆ ਹੈਗਾ, ਕੋਈ ਖਾਸ ਸਿੱਟਾ ਬਾਹਰ ਨਹੀਂ ਆਇਆ। ਅਤੇ ਮੈਂ ਥੋੜ੍ਹੀ ਦੇਰ ਲਈ ਭਗਵੰਤ ਜੀ ਵੱਲ ਜਾਵਾਂਗਾ। ਭਗਵੰਤ ਜੀ, ਜੋ ਪੰਜਾਬ ਦੇ ਵਿੱਚ ਨਵੀਂ ਸਿਆਸਤ ਸਾਹਮਣੇ ਆ ਰਹੀ ਆ, ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਜਿਹੜੇ ਭਾਜਪਾ ਅਤੇ ਅਕਾਲੀ ਸਰਕਾਰ ਦਾ ਆਪਸ ਵਿੱਚ ਮੇਲ ਹੁਣ ਰਹੇਗਾ ਜਾਂ ਨਹੀਂ? ਇਹ ਇੱਕ ਅੱਧੇ ਮਿੰਟ 'ਚ ਜਿੱਧਰ ਨੂੰ ਇਹ ਹੁਣ ਅਸਲ ਦੇ ਵਿੱਚ ਕੀ ਆ ਬਈ, ਇਹਨਾਂ ਜਿਹੜਾ ਹੁਣ ਲੋਕਾਂ ਦਾ ਵੱਲੋਂ ਪ੍ਰੈਸ਼ਰ ਆ ਕਿਸਾਨੀ ਵੱਲੋਂ, ਖਾਸ ਕਰਕੇ ਪੰਜਾਬ ਦੇ ਵਿੱਚ, ਉਸ ਨੂੰ ਦੇਖ ਕੇ ਤਾਂ ਲੱਗਦਾ ਕਿ ਇਹ ਨਹੀਂ ਕਰਨਗੇ। ਪਰ ਇਹ ਜਿਹੜੇ ਪੋਲੀਟੀਕਲ ਲੋਕ ਇਸ ਤਰ੍ਹਾਂ ਦੇ ਇਸ ਲੈਵਲ ਦੇ ਜਿਹੜੇ ਪੋਲੀਟੀਕਲ ਪਾਰਟੀਆਂ ਨੇ, ਇਹ ਇਹਨਾਂ ਬੇਬਸ਼ਰਮ ਨੇ, ਇਹਨਾਂ ਨੂੰ ਇਹ ਆਮ ਲੋਕਾਂ ਨੂੰ ਬੁੱਧੂ ਸਮਝਦੇ, ਕਦੇ ਫਿਰ ਮੁੜ ਕੇ ਇਕੱਠੇ ਕਦੇ ਇਕੱਠੇ ਹੋ ਸਕਦੇ। ਮਿਹਰਬਾਨੀ ਭਗਵਾਨ ਜੀ, ਤੁਹਾਡੇ ਕਹਿਣ ਦਾ ਮਤਲਬ ਕਿ ਪੋਲੀਟੀਕਲ ਲੋਕ ਜਿਹੜੇ ਹੁੰਦੇ ਆ ਇਹਨਾਂ ਦਾ ਨਾ ਕੋਈ ਧਰਮ ਹੁੰਦਾ ਅਤੇ ਨਾ ਇਹਨਾਂ ਨੂੰ ਕੋਈ ਸ਼ਰਮ ਹੁੰਦੀ? ਜੀ ਹਾਂਜੀ ਹਾਂਜੀ। ਅੱਛਾ, ਅਤੇ ਉਹਦੇ ਵਿੱਚੋਂ ਚਾਹਲ ਜੀ ਦੇਖਣ ਨੂੰ ਕੀ ਮਿਲਿਆ ਆ ਵੀ ਉਹਨਾਂ ਨੇ ਸੈਸ਼ਨ ਤਾਂ ਸੱਦਿਆ ਆ, ਸੈਸ਼ਨ ਦੇ ਵਿੱਚ ਜਿਹੜਾ ਆ ਮਤੇ ਪਾ ਕੇ ਤਾਂ ਗਵਰਨਰ ਦੇ ਕੋਲ ਇਹ ਸਾਰੇ ਇਹ ਤਿੰਨੋ ਹੀ ਪਾਰਟੀਆਂ ਤਕਰੀਬਨ ਜਿਹੜੇ ਵੀ ਨਾਲ ਉਹਨਾਂ ਦੇ ਹੋਰ ਸਹਿਯੋਗੀ ਸੀਗੇ ਸਾਰੇ ਇਹ ਗਏ। ਦੇਖੋ ਬਾਅਦ ਦੇ ਵਿੱਚ ਕੀ ਡਰਾਮਾ ਹੋਇਆ, ਜਿੱਥੇ ਸੈਸ਼ਨ ਦੇ ਵਿੱਚ ਇਹਨਾਂ ਨੇ ਸਹਿਮਤੀ ਪ੍ਰਗਟਾਈ ਆ ਆਮ ਆਦਮੀ ਪਾਰਟੀ ਨੇ ਵੀ ਅਤੇ ਅਕਾਲੀਆਂ ਨੇ ਵੀ, ਕਿ ਕਾਂਗਰਸ ਨੇ ਜਿਹੜਾ ਇਹ ਮਤਾ ਪਾਇਆ ਆ ਕਿ ਉਹ ਸਹੀ ਕੀਤਾ ਜੀ, ਜਿਹੜੇ ਕਿ ਬਿੱਲ ਆ ਇਹ ਜਿਹੜੇ ਕਾਨੂੰਨ ਬਣ ਚੁੱਕੇ ਆ ਅਤੇ ਉਹਨਾਂ ਦੇ ਅਗੇਂਸਟ ਜਿਹੜਾ ਵੀ ਉਹਨਾਂ ਨੂੰ ਰੱਦ ਕਰਵਾਉਣ ਲਈ, ਹੈ ਨਾ ਜੀ। ਅਤੇ ਹੁਣ ਬਾਹਰ ਆ ਕੇ ਬਾਅਦ ਵਿੱਚ ਦੇਖੋ ਸੈਕਿੰਡ ਡੇ ਜਿਹੜੀ ਕਾਨਫਰੰਸ ਆ ਉਹ ਆਮ ਆਦਮੀ ਪਾਰਟੀ ਵੱਲੋਂ ਭਗਵੰਤ ਮਾਨ ਨੇ ਵੀ ਕੀਤੀ ਆ ਅਤੇ ਉੱਧਰ ਅਕਾਲੀ ਦਲ ਵੱਲੋਂ ਮਜੀਠੀਆ ਦੇਖੋ ਉਹਨਾਂ ਨੇ ਵੀ ਕੀਤੀ ਆ। ਮਤਲਬ ਉਹਨਾਂ ਨੇ ਕੀ ਕਿਹਾ ਕਿ ਇਹ ਸਭ ਕੁਛ ਫੇਕ ਸੀ, ਫਲਾਨਾ ਸੀ, ਧਮਕੜਾ ਸੀਗਾ, ਲੋਕਾਂ ਨੂੰ ਜਿੱਦਾਂ ਗੁੰਮਰਾਹ ਕਰਨ ਲਈ। ਦੇਖੋ ਅੰਦਰ ਇਹ ਸਾਰੇ ਇੱਕ ਸੀਗੇ ਜੀ, ਜੇ ਹੁਣ ਦੇਖਿਆ ਜਾਵੇ ਵੀ ਜੇ ਉਹ ਸਹਿਮਤੀ ਨਹੀਂ ਸੀ ਉਹਨਾਂ ਦੀ ਤਾਂ ਉਹ ਸੈਸ਼ਨ ਦੇ ਵਿੱਚ ਕਿਉਂ ਨਹੀਂ ਉਹਨਾਂ ਨੇ ਆਪਣੀ ਅਸਹਿਮਤੀ ਪ੍ਰਗਟਾਈ ਉਹਨਾਂ ਦੇ ਨਾਲ ਜੀ, ਹੈ ਨਾ? ਅਤੇ ਬਾਹਰ ਆ ਕੇ ਲੋਕਾਂ ਨੂੰ ਗੁੰਮਰਾਹ ਕਰਨ ਲਈ, ਅਤੇ ਉਹ ਦੇਖੋ ਸਿਰਫ ਇਹ ਸੱਤਾ ਦੇ ਲਾਲਚ ਹੀ ਆ, ਇਹਨਾਂ ਨੂੰ ਸੱਤਾ ਤੋਂ ਸਿਵਾਏ ਹੋਰ ਕੁਛ ਨਹੀਂ ਚਾਹੀਦਾ। ਇਹ ਕਹਿੰਦੇ ਆ ਕਿ ਸਾਨੂੰ ਕੁਛ ਨਾ ਕੁਛ ਕਿਹੜੀ ਘੜੀ ਮਿਲ ਜਾਵੇ, ਅਤੇ ਇਹੀ ਇਹਨਾਂ ਦੇ ਮੇਨ ਪਰਪਜ਼ ਆ। ਹੋਰ ਜਿਹੜੀ ਆਪਾਂ ਗੱਲ ਕਰੀਏ ਵੀ ਇਹ ਬਿੱਲ ਜਿਹੜੇ ਕਾਨੂੰਨ ਬਣ ਚੁੱਕੇ ਆ ਕੀ ਇਹ ਵਾਪਸ ਹੋਣਗੇ ਜਾਂ ਨਹੀਂ ਹੋਣਗੇ, ਦੇਖੋ ਇਹ ਇਹ ਸਟੇਟ ਗੌਰਮੈਂਟਾਂ ਜਿਹੜੀਆਂ ਹੈਗੀਆਂ ਆ ਹੁਣ ਜਦ ਉਹਨਾਂ ਦੇ ਹੱਥ ਦੇ ਵਿੱਚ ਰਿਹਾ ਹੀ ਨਹੀਂ ਕੁਛ ਜੀ, ਹੈ ਨਾ? ਕਮਲ ਜੀ, ਤੁਸੀਂ ਕਿਹਾ ਵੀ ਸੱਤਾ ਤੋਂ ਬਿਨਾਂ ਇਹ ਜਿੰਨੇ ਵੀ ਬਾਕੀ ਪਾਰਟੀਆਂ ਨੇ ਇਹ ਸੱਤਾ ਤੋਂ ਬਿਨਾਂ ਹੋਰ ਕੁਛ ਨਹੀਂ ਚਾਹੁੰਦੀਆਂ। ਭਗਵੰਤ ਜੀ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕੀ ਜੇਕਰ ਪੰਜਾਬ ਦੇ ਵਿੱਚ ਇਹ ਮਸਲਾ ਹੱਲ ਨਹੀਂ ਹੁੰਦਾ, ਬਹੁਤ ਸਾਰੇ ਸੋਸ਼ਲ ਮੀਡੀਆ 'ਤੇ ਗੱਲ ਸਾਹਮਣੇ ਆ ਰਹੀ ਆ, ਬਹੁਤ ਸਾਰੇ ਕਹਿ ਰਹੇ ਨੇ ਵੀ ਅਸੀਂ ਹੁਣ ਫਿਰ ਫਸਲਾਂ ਨਹੀਂ ਅਸੀਂ ਅਸਲਾ ਬੀਜਾਂਗੇ, ਇਹ ਤੁਹਾਨੂੰ ਕਿੱਥੇ ਤੱਕ ਲੱਗਦਾ ਇਹ ਗੱਲ ਸਹੀ ਹੋਊਗੀ? ਜਿਹੜਾ ਮਜ਼ਬੂਰ ਆਦਮੀ ਕੁਛ ਵੀ ਕਰ ਸਕਦਾ ਆ ਜੀ, ਜਦੋਂ ਲੋਕਾਂ ਨੂੰ ਇਹ ਪਤਾ ਲੱਗ ਜਾਂਦਾ ਵੀ ਸਾਡੇ ਨਾਲ ਧੱਕਾ ਹੋ ਰਿਹਾ ਅਤੇ ਉਹ ਲੋਕ ਕੁਛ ਵੀ ਕਰਨ ਨੂੰ ਤਿਆਰ ਹੋ ਸਕਦੇ ਨੇ। ਅਰੇ ਗੱਲ ਬਈ ਜਦੋਂ ਇਹ ਗੱਲ ਦਾ
इनडायरैक्ट मतलब यही है कि लोग कल उठणगे इस तरह बैठने वाले लोग नहीं है क्योंकि हुण जिहड़ी जिहड़ा पहला एक जमाना सी कि सारा इंडिया खेती प्रधान मुल्क सीगा जी ते पर टाइम दे नाल इंडस्ट्री दे नाल हुण बॉम्बे वर्गे दिल्ली वर्गे कलकत्ता बेंगलोर बहुत बड़े बड़े इंडस्ट्रियल सिटीज बन गए ने पर जिहड़ा साडा पंजाब है ना ये हजे भी खेती प्रधान सूबा आ जिहड़ा साडा कारोबार साडी जिहड़ी जिंदगी आ आम लोगों की वो खेती दुआले घूमती आ जो जो भी फसल मंडी च आउंदी आ मंडी चो बिकती आ बनता आ जां उस दुआले जो लोग घूमते ने बाजारां च एक किसान आ ਉਹ ਖੇਤੀ ਆਪਣੀ ਫਸਲ ਵੇਚ ਕੇ ਜੇ ਆਪਾਂ ਸਾਰਾ ਗੱਲ ਨੂੰ ਸਮਝਦੇ ਹਾਂ ਤਾਂ ਇੱਕ ਮਜ਼ਦੂਰ ਸਾਰਾ ਕੁਝ ਤਾਣਾ ਵਾਣਾ ਇੱਕੋ ਹੀ ਆ ਅਤੇ ਲੋਕਾਂ ਨੂੰ ਇਹ ਜਿਹੜਾ ਹੈਗਾ ਵੀ ਜਿਹੜਾ ਨਾ ਗੱਲ ਤੁਸੀਂ ਕੁਐਸਚਨ ਕੀਤਾ ਸੀਗਾ ਕਿ ਲੋਕ ਮਜਬੂਰ ਹੋ ਗਏ ਆ ਅਤੇ ਲੋਕਾਂ ਨੇ ਇਹ ਜਿਹੜਾ ਇਸ ਟਾਈਮ ਪੰਜਾਬ ਬੰਦ ਆ ਰੇਲਵੇ ਬੰਦ ਆ ਉਹਨਾਂ ਦੇ ਜਿਹੜੇ ਪਲਾਂਟਸ ਬੰਦ ਨੇ ਉਹ ਸਾਰਾ ਕੁਝ ਬੰਦ ਕੀਤਾ ਪਿਆ ਅਤੇ ਲੋਕ ਇਸ ਤੋਂ ਅੱਗੇ ਵੀ ਜ਼ਰੂਰ ਐਕਸ਼ਨ ਕਰਨਗੇ ਜੇ ਸਰਕਾਰ ਨੇ ਨਹੀਂ ਕੁਛ ਕੀਤਾ ਹਾਂ ਸਰਕਾਰ ਵੀ ਜਿਸ ਤਰ੍ਹਾਂ ਇਹ ਆ ਵੀ ਉਹ ਵੀ ਆਪਣੇ ਦੰਦ ਤਿੱਖੇ ਕਰਦੇ ਫਿਰਦੇ ਨੇ ਜੀ ਉਹ ਵੀ ਅਟੈਕ ਕਰਨ ਨੂੰ ਫਿਰਦੇ ਨੇ ਇੱਕ ਕਾਲਰ ਜੀ ਹਾਂਜੀ ਜ਼ਰੂਰ ਜੀ ਹਾਂਜੀ ਜੈਗੁਰਦੇਵ ਜੈ ਭੀਮ ਜੀ ਹਾਂਜੀ ਧੰਨਵਾਦ ਜੀ ਆਪਣੇ ਤਿੰਨਾਂ ਵੀਰਾਂ ਨੂੰ ਮੈਂ ਜੈਗੁਰਦੇਵ ਕਹਿੰਦਾ ਹਾਂ ਚੰਦ ਜੀ ਸਿਮਖ ਕੁਆਂਟੀ ਤੋਂ ਜੀ ਹਾਂਜੀ ਕਿਉਂਕਿ ਜਿਹੜੇ ਮਸਲੇ ਉਸੇ ਆ ਚਾਹੇ ਆਪਣੀ ਨਿੱਜੀ ਮਨੀਸ਼ਾ ਦਾ ਸੀਗਾ ਜਾਂ ਕਿਸਾਨਾਂ ਦਾ ਮਸਲਾ ਸੀਗਾ ਜਾਂ ਆਪਣੇ ਜਿਹੜੇ ਘਟਾਲੇ ਹੋ ਰਹੇ ਹਨ ਜਾਂ ਇੱਥੇ ਕਾਸ਼ੀ ਟੀ ਵੀ ਦਾ ਮਸਲਾ ਹੈਗਾ ਇਹ ਕੋਈ ਵੀ ਆਪਾਂ ਨੂੰ ਜਾਂ ਮੁਸ਼ਕਿਲਾਂ ਕਹਿੰਦੇ ਗਰੀਬਾਂ ਨੂੰ ਆਉਂਦੀਆਂ ਹਨ ਅਤੇ ਮੈਂ ਸਾਰਿਆਂ ਨੂੰ ਕਹਿੰਦੇ ਚੰਦ ਲਾਈਨਾਂ ਸਾਹਿਬ ਸਾਹਿਬ ਦੀਆਂ ਲਿਖੀਆਂ ਹਨ ਅਤੇ ਕਹਿੰਦੇ ਹਨ ਕਿ ਆਪਾਂ ਮਸਲੇ ਤਾਂ ਹੀ ਹੱਲ ਕਰ ਸਕਦੇ ਹਾਂ ਜੇ ਕਹਿੰਦੇ ਹਨ ਕਿ ਉਹ ਕਦੇ ਵੀ ਜਿੱਤ ਨਹੀਂ ਸਕਦਾ ਜੇ ਹਰ ਉੱਤੇ ਬੰਦਾ ਆ ਜਾਵੇ ਉਹ ਜਿਉਂਦਾ ਵੀ ਤਾਂ ਮੋਇਆ ਹੈ ਜੇ ਦਰ 'ਤੇ ਬੰਦਾ ਆ ਜਾਵੇ ਨਹੀਂ ਕੋਈ ਤੂਫਾਨ ਡਰਾ ਸਕਦਾ ਜੇ ਤਰਨ 'ਤੇ ਬੰਦਾ ਆ ਜਾਵੇ ਮਨ ਵਿੱਚ ਕੋਈ ਖੌਫ ਨਹੀਂ ਰਹਿੰਦਾ ਜੇ ਮਰਨ 'ਤੇ ਬੰਦਾ ਆ ਜਾਵੇ ਸਭ ਕੁਝ ਹੀ ਸਹਿਜਲ ਹੋ ਜਾਂਦਾ ਜੇ ਕਰਨ 'ਤੇ ਬੰਦਾ ਆ ਜਾਵੇ ਜੇ ਕਰਨ 'ਤੇ ਬੰਦਾ ਆ ਜਾਵੇ ਸੋ ਮੁਸ਼ਕਿਲਾਂ ਦਾ ਹੱਲ ਵੀ ਹੋ ਜਾਂਦਾ ਹੈਗਾ ਜੇ ਕਰਨੇ ਹੋਣ ਤਾਂ ਸੋ ਅਤੇ ਜਿੱਦਾਂ ਜਿੱਦਾਂ ਵੀ ਕਿਸੇ ਨੂੰ ਸੋਝ ਹੈਗੀ ਉੱਦਾਂ ਉੱਦਾਂ ਕਰੀ ਜਾਂਦੇ ਅਤੇ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ ਹੀ ਜੋ ਜਾਗਰੂਕੀ ਦੇ ਰਹੇ ਲੋਕਾਂ ਨੂੰ ਸਾਰਿਆਂ ਨੂੰ ਜਾਗਰੂਕਤਾ ਜੈ ਭੀਮ ਬਹੁਤ ਮਿਹਰਬਾਨੀ ਕਦੀ ਕਦੀ ਬੰਦੇ ਨੂੰ ਹਾਲਾਤ ਵੀ ਨੇ ਮਾਰਦੇ ਕਦੀ ਕਦੀ ਬੰਦੇ ਨੂੰ ਹਾਲਾਤ ਵੀ ਨੇ ਮਾਰਦੇ ਮੌਤ ਹੀ ਜ਼ਰੂਰੀ ਨਹੀਂ ਮਰ ਜਾਣ ਵਾਸਤੇ ਸੋ ਜੋ ਭਗਵੰਤ ਜੀ ਨੇ ਫਿਕਰ ਜ਼ਾਹਰ ਕੀਤਾ ਹੈ ਕਿ ਜੇਕਰ ਹਾਲਾਤ ਪੰਜਾਬ ਦੇ ਪਹਿਲਾਂ ਵਰਗੇ ਨਾ ਰਹੇ ਤਾਂ ਫਿਰ ਉਦੋਂ ਪਹਿਲਾਂ ਵਰਗੇ ਨਾ ਹੋ ਜਾਣ ਉਹਨਾਂ ਤੋਂ ਬਚਣ ਦੇ ਲਈ ਜਿਹੜੀਆਂ ਸਰਕਾਰਾਂ ਨੂੰ ਉਹਨਾਂ ਨੂੰ ਬਹਿ ਕੇ ਵਿਚਾਰ ਕਰਨੀ ਚਾਹੀਦੀ ਆ ਵੀ ਜੋ ਵਿਚਲਾ ਰਾਹ ਜਿਹੜਾ ਸੌਖਾ ਰਾਹ ਆ ਉਹ ਲੱਭਣਾ ਚਾਹੀਦਾ ਗੱਲ ਚੱਲ ਰਹੀ ਸੀ ਕਮਲ ਜੀ ਦੇ ਨਾਲ ਵੀ ਸਰਕਾਰਾਂ ਜਿਹੜੀਆਂ ਆ ਕੋਈ ਵੀ ਆ ਜਾਏ ਮੁੱਖ ਮੰਤਰੀ ਬਾਦਲ ਹੋਵੇ ਜਾਂ ਹੋਵੇ ਬਰਨਾਲਾ ਜੀ ਸਾਡਾ ਤਾਂ ਉੱਥੇ ਹੀ ਰਹਿਣਾ ਹੈ ਬਰਨਾਲਾ ਜੀ ਜੀ ਕਮਲ ਜੀ ਹਾਂਜੀ ਦੇਖੋ ਇਹ ਜਿਹੜੇ ਹੁਣ ਆਰਡੀਨੈਂਸ ਬਿੱਲਾਂ ਦੀ ਆਪਾਂ ਗੱਲ ਚੱਲਦੀ ਆ ਜੀ ਇਹ ਹੁਣ ਕਿਸਾਨਾਂ ਨੇ ਫੇਰ ਮੁੜ ਕੇ ਉਹ ਆਪਣੀਆਂ ਡਿਊਟੀਆਂ ਜਿਹੜੀਆਂ ਆ ਉਹ ਸਾਂਭ ਲਈਆਂ ਆ ਉਹਨਾਂ ਨੂੰ ਕੁਛ ਹੱਦ ਤੱਕ ਇਹ ਪਤਾ ਲੱਗ ਗਿਆ ਕਿ ਇਹ ਜਿਹੜੀਆਂ ਗੌਰਮੈਂਟਾਂ ਆ ਇਹਨਾਂ ਨੇ ਸਾਨੂੰ ਲੋਲੀਪੋਪ ਹੀ ਦੇਣੇ ਆ ਜੀ ਜਿਵੇਂ ਕਿ ਵੱਡੇ ਪਹਿਲੇ ਸਮੇਂ ਤੋਂ ਇਹ ਹੁਣ ਤੱਕ ਚੱਲਦਾ ਹੀ ਆ ਰਿਹਾ ਹੈ ਨਾ ਜੀ ਹੁਣ ਦੇਖੋ ਆਪਾਂ ਕਿਸਾਨੀ ਦੇ ਨਾਲ ਹੁਣ ਮੁੱਦੇ ਜਿਹੜੇ ਜੁੜੇ ਹੋ ਆ ਉਹਨਾਂ ਦੇ ਨਾਲ ਆਪਾਂ ਗੱਲ ਕਰਦੇ ਹਾਂ ਕਿ MSP ਇਹਨਾਂ ਨੇ ਖਤਮ ਕਰ ਦੇਣੀ ਆ ਜਾਂ ਨਹੀਂ ਕਰਦੇ BJP ਲੀਡਰ ਆ ਜਿਹੜੇ ਉਹ ਇਹੀ ਗੱਲ ਕਹਿ ਰਿਹਾ ਕਿ ਇਹ ਜਿਹੜੇ ਕਿਸਾਨ ਇਹ ਸਮਝਦੇ ਨਹੀਂ ਹੈਗੇ ਜਾਂ ਇਹਨਾਂ ਕੋਲ ਨੌਲੇਜ ਘੱਟ ਆ ਕਿ MSP ਤਾਂ ਇੱਦਾਂ ਹੀ ਰਹੂਗੀ ਹੈ ਨਾ MSP ਜੇਕਰ ਇੱਦਾਂ ਹੀ ਰਹੂਗੀ ਗੱਲ ਰੌਲਾ MSP ਦਾ ਨਹੀਂ ਹੈਗਾ MSP ਤਾਂ ਅੱਜ ਦੀ ਡੇਟ ਦੇ ਵਿੱਚ ਮੱਕੀ 'ਤੇ ਵੀ ਹੈਗੀ ਆ ਹੋਰ 20-22-27 ਦੇ ਗੇੜ ਗੇੜ ਤਕਰੀਬਨ ਫਸਲਾਂ ਹੋਣਗੀਆਂ ਹਾਂਜੀ ਅਤੇ ਉਹਨਾਂ 'ਤੇ ਵੀ ਹੈਗੀ ਆ ਜੇ ਆਪਾਂ ਹੁਣ ਮੱਕੀ ਦੀ ਗੱਲ ਕਰ ਲਈਏ ਮੱਕੀ 'ਤੇ MSP ਹੈਗੀ ਆ ਪਰ ਉਹਦੀ ਸਰਕਾਰੀ ਖਰੀਦ ਨਹੀਂ ਹੈ ਸਰਕਾਰੀ ਖਰੀਦ ਦਾ ਮਤਲਬ ਇਹ ਆ ਵੀ ਮੰਡੀਆਂ ਦੇ ਵਿੱਚ ਜੇ ਆ ਕੇ ਜਿਵੇਂ ਕਿ FCI ਸਰਕਾਰੀ ਖਰੀਦ ਕਰਦੀ ਆ ਕਣਕ ਜਾਂ ਝੋਨੇ ਦੀ ਜਾਂ ਪੰਸਪ ਕਰਦੀ ਆ ਜਾਂ ਮਾਕਫੈਡ ਕਰਦੀ ਆ ਜਿਹੜੀਆਂ ਸੈਂਟਰ ਗੌਰਮੈਂਟ ਦੀਆਂ ਇਹ ਏਜੰਸੀਆਂ ਆ ਕਮਲ ਜੀ ਥੋੜ੍ਹੀ ਜਿਹੀ ਜਿਹੜੀ MSP ਆ ਕਿ ਬਹੁਤ ਸਾਰੇ ਜਿਹੜੇ TV ਦੇਖ ਰਹੇ ਆ ਉਹ ਕਿਸਾਨ ਨਹੀਂ ਹੋਣਗੇ ਸ਼ਾਇਦ ਉਹਨਾਂ ਨੂੰ ਮਾੜੀ ਜਿਹੀ MSP ਇੱਕ ਵਾਰੀ ਸਮਝਾ ਦਈਏ ਵੀ ਕੀ ਆ ਇਹ ਹੈਗਾ ਜੀ ਮਿਨੀਮਮ ਸਪੋਰਟ
है ना प्राइस ते प्राइस मिनिमम सपोर्ट प्राइस मतलब के घट्टो घट इन्ना मुल है जिहड़ा ओ सरकारां तय कर दिया कि यह मंडिया के मिनीम मुल से घट्टो घट इन्ना मुल है जिहड़ा ओ किसान नूं दित्ता ही जाऊगा जिवें इत्थे मजदूर दी इंग्लैंड दे विच लेबर जिहड़ा आ कर रहा उहदी मिनीमम बेस दित्ता है। हाँ इहदा मतलब ये आ कि एम एस पी हुण जिहड़ी जिहड़ी बीजेपी गवर्नमेंट है वो रौला की पा रही है कि एम एस पी तो इदां ही रहेगी। एम एस पी रहन दे नाल भी आ जे रहेगी भी पर जिहड़ियां बहुतियां फसलां आ होर उहनां ते किहड़ा मिलदी है जे नरमे की गल करो नरमा अज की डेट दे ला लो नरमे की गल आ नरमे की सरकारी रेट जिहड़ा हैगा आ देखो जी उहदा 5700 रुपए है जी उहदे इर्द गिर्द 5700-5800 है ना पर उहदी जिहड़ी खरीद आ ਉਹ ਹੋ ਰਹੀ ਆ 4700 ਤੋਂ ਥੱਲੇ ਜੀ ਹੈ ਨਾ ਹੁਣ ਦੇਖੋ ਜਿਹੜਾ ਕਿਸਾਨ ਆ ਕਿਸਾਨ ਨੂੰ ਤਕਰੀਬਨ ਆ ਉਹ 1000 ਰੁਪਈਆ ਪ੍ਰਤੀ ਕੁਇੰਟਲ ਜਾਂ ਪ੍ਰਤੀ ਮਣ ਜੋ ਵੀ ਉਹਦੀ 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 ਫਿਗਰ ਆ ਹੈ ਨਾ ਉਹਦੇ ਉਹਨੂੰ ਘੱਟ ਮਿਲ ਰਿਹਾ ਆ ਜੀ ਹੈ ਨਾ ਅਤੇ ਹੁਣ ਉਹ ਜਿਹੜਾ 1000 ਰੁਪਈਆ ਉਹ ਕਿਹੜੇ ਖਾਤੇ ਪਾਊਗੀ ਨਾ ਤਾਂ ਉਹਨੂੰ ਕੋਈ ਸਬਸਿਡੀ ਆ ਕਿਸੇ ਚੀਜ਼ 'ਤੇ ਨਾ ਖਾਦਾਂ 'ਤੇ ਸਬਸਿਡੀ ਰਹੀ ਆ ਨਾ ਤੇਲ 'ਤੇ ਲਾ ਲਓ ਚਾਹੇ ਹੈ ਨਾ ਜਿਹੜਾ ਜਿਹੜਾ ਕਿਸਾਨੀ ਦੇ ਵਿੱਚ ਯੂਜ਼ ਹੁੰਦਾ ਆ ਜਾਂ ਬਿਜਲੀ ਦੀ ਗੱਲ ਲਾ ਲਈਏ ਬਿਜਲੀ ਦੀ ਵੀ ਜਿਹੜੀ ਗੱਲ ਆ ਦੇਖੋ ਬਿਜਲੀ ਚਾਹੇ ਕਿਸਾਨਾਂ ਲਈ ਉਹ ਫ੍ਰੀ ਕੀਤੀ ਹੋਈ ਆ ਉਹ ਕਹਿੰਦੇ ਆ ਕਿ ਬਿਜਲੀ ਅਸੀਂ ਫ੍ਰੀ ਕੀਤੀ ਹੋਈ ਆ ਪਰ ਦੂਸਰੇ ਪਾਸੇ ਜਿਹੜਾ ਉਹ ਮਾਰ ਆ ਉਹ ਆਮ ਲੋਕਾਂ 'ਤੇ ਜਿਹੜਾ ਰੈਜੀਡੈਂਸ਼ੀਅਲ ਆ ਉਹਦੇ ਉੱਤੇ ਦੇਖੋ ਕਿੰਨੀ ਪੈ ਰਹੀ ਆ ਹੈ ਨਾ 10 ਰੁਪਈਏ ਪ੍ਰਤੀ ਯੂਨਿਟ ਤਕਰੀਬਨ ਅੱਜ ਪੰਜਾਬ ਦੇ ਵਿੱਚ ਹੈ ਜਿਹੜਾ ਕਿ ਬਾਕੀ ਸਟੇਟਾਂ ਦੇ ਵਿੱਚ ਹਜੇ ਘੱਟ ਆ 2-3-4 ਰੁਪਈਏ ਤੱਕ ਵੀ ਆ ਹੈ ਨਾ ਜੇ ਦਿੱਲੀ ਵਰਗੀ ਆਪਾਂ ਗੱਲ ਕਰੀਏ ਉੱਥੇ ਦੇਖੋ ਕਿੰਨੀ ਘੱਟ ਆ ਨਾ ਸੋ ਦੇਖੋ ਇਹਨਾਂ ਦੇ ਮਨਛੇ ਆ ਨਾ ਜਿਹੜੇ ਲੁੱਟਣ ਦੇ ਉਹ ਬਹੁਤ ਵੱਡੇ ਆ ਆਪਾਂ ਨੂੰ ਸਿਰਫ ਛੋਟੇ ਪੱਧਰ ਤੱਕ ਹੀ ਪਤਾ ਆ ਜਾਂ ਆਮ ਲੋਕਾਂ ਨੂੰ ਛੋਟੇ ਪੱਧਰ ਤੱਕ ਹੀ ਪਤਾ ਹੁੰਦਾ ਜਿਵੇਂ ਹੁਣ ਇਹ ਬਿੱਲਾਂ ਦੀ ਜੇ ਆਪਾਂ ਗੱਲ ਕਰੀਏ ਇਹ ਬਿੱਲ ਇਹ ਕੱਲ੍ਹ ਹੀ ਨਹੀਂ ਆਏ ਜਾਂ ਇਹ ਜੇ ਪਾਸ ਹੋਏ ਆ ਜਿਹੜੇ ਪਹਿਲੇ 5 ਜੂਨ ਨੂੰ ਹੋਏ ਆ ਲੈ ਕੇ ਆਉਂਦੇ ਇਹਨਾਂ ਨੇ ਬਿੱਲ ਇਹਨਾਂ ਨੇ ਪਾਸ ਕੀਤੇ ਆ ਸੋ ਇਹ 5 ਇਸ ਪਿਛਲੀਆਂ ਤਰੀਕਾਂ ਦੇ ਵਿੱਚ ਨਹੀਂ ਹੋਏ ਪ੍ਰਪੋਜ਼ਲਾਂ ਇਹ ਕਿੰਨੇ ਸਾਲਾਂ ਤੋਂ ਚੱਲਦੀਆਂ ਆਈਆਂ ਹੈ ਨਾ ਅਤੇ ਇਹ ਜਦੋਂ ਹਰ ਇੱਕ ਪਾਰਟੀ ਨੇ ਸਹਿਮਤੀ ਜਿਤਾਈ ਆ ਤਾਂ ਕਿਤੇ ਜਾ ਕੇ ਇਹ ਪਾਸ ਹੋ ਗਏ ਆ ਪਰ ਕੀ ਇਹ ਨੌਲੇਜ ਜਿਹੜੀ ਸੀਗੀ ਲੋਕਾਂ ਕੋਲ ਆਮ ਕਿਸਾਨਾਂ ਕੋਲ ਛੋਟੇ ਜਾਂ ਬੜੇ ਕਿਸਾਨ ਵੀ ਕੀ ਉਹਨਾਂ ਕੋਲ ਸੀਗੀ ਨਹੀਂ ਸੀ ਹੈ ਨਾ ਬਿਲਕੁਲ ਨਹੀਂ ਸੀਗੀ ਉਹਨਾਂ ਕੋਈ ਨੌਲੇਜ ਇਹੋ ਜਿਹੀ ਕਿਉਂਕਿ ਇਹਦੇ ਪਿੱਛੇ ਬਹੁਤ ਵੱਡਾ ਕਾਰਪੋਰੇਟ ਹੱਥ ਆ ਇਹ ਅੰਬਾਨੀਆਂ ਅਡਾਨੀਆਂ ਦੀ ਆਪਾਂ ਬਸ਼ੱਕ ਦੀ ਗੱਲ ਨਾ ਕਰੀਏ ਅੱਜ ਇਹ ਜਿੱਦਾਂ ਹੁਣ ਭਗਵੰਤ ਸਿੰਘ ਜੀ ਹੁਣਾਂ ਨੇ ਪਹਿਲੀ ਵਾਰੀ ਕਿਹਾ ਸੀਗਾ ਕਿ ਇਹਦੇ ਪਿੱਛੇ ਬਿਲ ਗੇਟ ਵਰਗੇ ਅਮੈਰੀਕਾ ਵਰਗੇ ਜਿਹੜੇ ਵੱਡੇ ਕਾਰਪੋਰੇਟ ਆ ਜਿਹੜੇ ਕਿ ਇਹ ਦੁਨੀਆ ਨੂੰ ਇੱਕ ਮੁੱਠੀ ਦੇ ਵਿੱਚ ਉਹ ਲੈਣਾ ਚਾਹੁੰਦੇ ਆ ਵੀ ਮਤਲਬ ਕਿ 2-4-5 ਜਾਂ 10 ਬੰਦੇ ਹੀ ਹੋਣ ਜਿਹੜੇ ਇਹ ਦੁਨੀਆ 'ਤੇ ਰਾਜ ਕਰਨ ਜਿਵੇਂ ਆਪਾਂ ਸੌਖਿਆਂ ਕਰ ਲਈਏ ਕਿ ਪਿਛਲੇ ਦਿਨੀਂ ਜਦੋਂ ਬ੍ਰੈਗਜ਼ਿਟ ਹੋਣਾ ਸੀ ਤਾਂ ਅਮੈਰੀਕਾ ਦਾ ਰਾਸ਼ਟਰਪਤੀ ਇੱਥੇ ਆਇਆ ਸੀ ਭਗਵੰਤ ਜੀ ਔਰ ਇਹ ਗੱਲ ਫੈਲ ਗਈ ਸੀ ਨਿਊਜ਼ ਜਦੋਂ ਦੁਬਾਰਾ ਇਲੈਕਸ਼ਨ ਹੋਏ ਆ ਲੀਕ ਹੋਈਆਂ ਨਿਊਜ਼ ਪੇਪਰ ਵੀ ਲੀਕ ਹੋਏ ਆ ਵੀ ਜਿਹੜਾ ਹੁਣ ਦਾ ਪ੍ਰਾਈਮ ਮਿਨਿਸਟਰ ਬੋਰਿਸ ਜਿਹੜਾ ਆਉਣ ਵਾਲਾ ਸ਼ਾਇਦ ਬਣੇ ਉਸ ਵੇਲੇ ਸ਼ਾਇਦ ਸ਼ਬਦ ਮੈਂ ਵਰਤਿਆ ਵੀ ਉਹ ਜਿਹੜੀ ਆ NHS ਆ ਉਹ ਅਮੈਰੀਕਾ ਨੂੰ ਦੇਣੀ ਚਾਹੁੰਦਾ ਉਹਦੀਆਂ ਚਿੱਠੀਆਂ ਵੀ ਬਾਹਰ ਆਈਆਂ ਸੀ ਅਤੇ ਫਿਰ ਅਮੈਰੀਕਾ ਦੇ ਰਾਸ਼ਟਰਪਤੀ ਨੂੰ ਇਹ ਕਹਿਣਾ ਪਿਆ ਸੀ ਵੀ ਅਸੀਂ NHS ਲਈ ਇੰਟਰਸਟਡ ਨਹੀਂ ਹੈਗੇ ਇਹਦਾ ਮਤਲਬ ਹੈ ਕਿ ਇੰਗਲੈਂਡ ਦੀ ਵੀ NHS ਜਿਹੜੀ ਆ ਉਹ ਅਮੈਰੀਕਾ ਦਾ ਕੋਈ ਅਮੀਰ ਆਦਮੀ ਲੈ ਰਿਹਾ ਜਾਂ ਐਸੇ ਸੰਦਰਭ ਦੇ ਵਿੱਚ ਕਮਲ ਜੀ ਗੱਲ ਕਰ ਰਹੇ ਜੀ ਕਮਲ ਜੀ ਹਾਂਜੀ ਹਾਂਜੀ ਹੁਣ NHS ਦੀ ਆਪਾਂ ਚਲੋ ਗੱਲ ਥੋੜ੍ਹੀ ਜਿਹੀ ਨਾਲ ਰਿਲੇਟਡ ਆ ਨਾ ਹੁਣ ਜੇ ਪਿਛਲੀ ਵਾਰੀ ਜਦੋਂ ਇੱਥੇ ਲਾਸਟ ਟਾਈਮ ਆਪਣੇ ਟਰੰਪ ਆਇਆ ਇੱਥੇ ਹੈ ਨਾ ਜੀ ਅਮੈਰੀਕਾ ਤੋਂ ਅਤੇ ਉਹ ਦੇਖੋ ਇੱਥੇ ਕਿੰਨੇ ਮੁਜ਼ਾਹਰੇ ਹੋਏ ਜੀ ਕਿਉਂਕਿ ਇਹਨੂੰ ਪ੍ਰਾਈਵੇਟਾਈਜ਼ ਕਰਨਾ ਚਾਹੁੰਦੇ ਆ ਜੀ ਹੁਣ ਜੇ ਜਿਹੜੀ ਹੈਲਥ ਸਰਵਿਸ ਆ ਇਹ ਬੇਸਿਕ ਆ ਦੇਖੋ ਹਰ ਇੱਕ ਮੁਲਕ ਦੇ ਵਿੱਚ ਹਰ ਇੱਕ ਨਾਗਰਿਕ ਦਾ ਬੇਸਿਕ ਅਧਿਕਾਰ ਆ ਇਹ ਜੀ ਹੈ ਨਾ ਜਿਵੇਂ ਪਾਣੀ ਲਾ ਲਓ ਪਾਣੀ ਆ ਪਾਣੀ ਜਿਹੜਾ ਕਿ ਇਹ ਨੈਚੁਰਲ ਸੋਰਸ ਆ ਇਹਦੇ ਤੋਂ ਬਿਨਾਂ ਮਨੁੱਖ ਨਹੀਂ ਜੀਂਦਾ ਰਹਿ ਸਕਦਾ ਜਿਵੇਂ ਹਵਾ ਆ ਨਾ ਸੋ ਇਹ ਥੋੜ੍ਹੀਆਂ ਬਹੁਤੇ ਜਿਹੜੀ ਚੀਜ਼ਾਂ ਹੈਗੀਆਂ ਆ ਇਹ ਮਨੁੱਖ ਦੇ ਮੁੱਢਲੇ ਅਧਿਕਾਰ ਆ ਜਾਣੀ ਕਿ ਇਹ ਤਾਂ ਬਿਲਕੁਲ ਇਹਨਾਂ ਤੋਂ ਬਿਨਾਂ ਬੰਦਾ ਜਿਉਂਦਾ ਹੀ ਨਹੀਂ ਰਹਿ ਸਕਦਾ ਬੰਦਾ ਕੀ ਚਾਹੇ ਹੋਰ ਵੀ ਚਾਹੇ ਜੀਵ ਜੰਤੂ ਜਿੰਨੇ ਵੀ ਹੈਗੇ ਆ ਜੋ ਇਸ ਧਰਤੀ ਦੇ ਉੱਤੇ ਸ੍ਰਿਸ਼ਟੀ ਦੇ ਉੱਤੇ ਜਿਹੜੇ ਵੀ ਆ ਸਾਹ ਲੈਣ ਪ੍ਰਣਾਲੀ ਦੇ ਨਾਲ ਜਿਹੜੀ ਵੀ ਚੀਜ਼ ਜੁੜੀ ਹੋਈ ਆ ਨਾ ਸੋ ਉਹ ਜਿਉਂਦਾ ਨਹੀਂ ਰਹਿ ਸਕਦਾ ਸੋ ਇਹ ਦੇਖੋ ਤੁਸੀਂ ਇਹ ਜਿਹੜੇ ਜਦੋਂ ਨਾ ਅਸੀਂ ਕਈ ਵਾਰੀ ਚਾਹ ਜੀ ਜਦੋਂ ਅਸੀਂ ਵੋਟਿੰਗ ਕਰਦੇ ਹਾਂ ਵੋਟਾਂ ਪਾਉਂਦੇ ਹਾਂ ਸਾਡੇ ਕੋਲ ਬਹੁਤੀ ਨੌਲੇਜ ਨਹੀਂ ਹੁੰਦੀ ਜੀ ਆਮ ਲੋਕਾਂ ਦੇ ਵਿੱਚ ਘਰਾਂ ਦੇ ਵਿੱਚ ਆਪਾਂ ਇੰਡੀਆ ਦੇ ਵਿੱਚ ਗੱਲ ਕਰ ਲਓ ਚਾਹੇ ਇੱਥੇ ਕਰ ਲਓ ਜਦੋਂ ਆਪਾਂ ਕਈ ਵਾਰੀ ਕਹਿੰਦੇ ਹਾਂ ਕਿ ਸਾਨੂੰ ਪੋਲੀਟੀਸ਼ੀਅਨ ਬਣਨਾ ਚਾਹੀਦਾ ਜੀ ਸਾਨੂੰ ਪੋਲੀਟਿਕਸ ਦੇ ਵਿੱਚ ਇਨਵੋਲਵ ਹੋਣਾ ਚਾਹੀਦਾ ਜੀ
ਤਾਂ ਲੋਕਾਂ ਦੀ ਰਾਏ ਕੀ ਹੁੰਦੀ ਆ ਕਿ ਨਹੀਂ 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 ਸਾਨੂੰ ਨਹੀਂ ਇਹ ਚੰਗੇ ਲੱਗਦੇ ਕੰਮ, ਇਹ ਗੰਦੇ ਲੋਕਾਂ ਦੇ ਕੰਮ ਆ ਜਾਂ ਇਹ ਮਾੜੇ ਲੋਕਾਂ ਦੇ ਕੰਮ ਆ ਨਾ, ਵੀ ਅਸੀਂ ਇਹਦੇ ਵਿੱਚ ਇਨਵੋਲਵ ਨਹੀਂ, ਇਹ ਗੰਦੀ ਸਿਆਸਤ ਤੋਂ ਅਸੀਂ ਕੀ ਲੈਣਾ, ਜਿਵੇਂ ਆਪਾਂ ਸੁਣਨ ਨੂੰ ਮਿਲਦੇ ਹਾਂ ਨਾ। ਜਦਕਿ ਇਹ ਤਾਂ ਸਿਆਸਤ ਆ ਨਾ ਜਿਹੜੀ, ਇਹ ਤਾਂ ਜਾਣੀ ਕਿ ਸਾਡੇ ਘਰਾਂ ਦਿਆਂ ਚੁੱਲ੍ਹਿਆਂ ਤੋਂ ਸਟਾਰਟ ਹੋ ਜਾਂਦੀ ਆ। ਬਿਲਕੁਲ ਬਿਲਕੁਲ, ਹੈ ਨਾ। ਜੇ ਅਸੀਂ ਉੱਥੋਂ ਸਟਾਰਟ ਨਹੀਂ ਕਰਾਂਗੇ, ਅਸੀਂ ਘਰ ਦੇ ਆਪਣੇ ਘਰ ਤੋਂ ਨਹੀਂ ਸਟਾਰਟ ਕਰਾਂਗੇ, ਉਹ ਜਿਵੇਂ ਆਪਾਂ ਕਿ ਛੋਟੀ ਜਿਹੀ ਗੱਲ ਸੋਚ ਲਈਏ ਵੀ ਜੇ ਉਹ ਘਰ ਦੇ ਵਿੱਚ ਕੋਈ ਬੱਚਾ ਆ, ਬੱਚਾ ਪੈਦਾ ਹੋਇਆ, ਉਹਨੂੰ ਅਸੀਂ ਚੰਗੇ ਸਕੂਲ ਦੇ ਵਿੱਚ ਪੜ੍ਹਾਉਣਾ ਕਿੱਥੇ ਆ ਨਾ, ਉਹ ਛੋਟਾ ਜਿਹਾ ਪਰ ਉਹਨੂੰ ਤਾਂ ਨਹੀਂ ਪਤਾ, ਪਰ ਉਹਦੇ ਮਾਂ ਪਿਓ ਨੂੰ ਤਾਂ ਪਤਾ ਹੋਣਾ ਚਾਹੀਦਾ ਨਾ ਵੀ ਅਸੀਂ ਪੜ੍ਹਾਉਣਾ ਕਿੱਥੇ ਆ, ਕੀ ਇਹਦੀ ਹੈਲਥ ਸਰਵਿਸ ਆ ਜਿਹੜੀ ਸਾਡੇ ਮੁਲਕ ਦੀ ਉਹ ਕਿੰਨੀ ਕੁ ਚੰਗੀ ਆ, ਜਾਂ ਸਾਨੂੰ ਕਿੱਦਾਂ ਦੀ ਫੈਸਿਲਿਟੀ ਮਿਲਦੀ ਆ, ਸਾਡਾ ਜਿਹੜਾ ਆਬੋ ਹਵਾ ਆ, ਪਾਣੀ ਆ, ਕੀ ਸਾਫ਼ ਸੁਥਰਾ ਹੈਗਾ ਆ, ਪੀਣ ਦੇ ਯੋਗ ਆ, ਜਿਹੜੇ ਕਿ ਅਸੀਂ ਇਹਨਾਂ ਲਈ ਛੱਡ ਕੇ ਜਾਣਾ ਹੈ ਨਾ, ਜਿੱਦਾਂ ਕਿ ਸਾਡੇ ਲਈ ਵੀ ਕਿਸੇ ਨੇ ਛੱਡ ਕੇ, ਸਾਡੇ ਪੁਰਖੇ ਜਿਹੜੇ ਆ ਉਹ ਛੱਡ ਕੇ ਗਏ ਆ ਇਹ ਚੀਜ਼ਾਂ, ਹੈ ਨਾ। ਇਹ ਲੜਾਈਆਂ ਆ, ਦੇਖੋ ਇਹ ਕਾਰਪੋਰੇਟ ਦੇ ਅਗੇਂਸਟ ਬਹੁਤ ਵੱਡੇ ਪੱਧਰ 'ਤੇ ਲੜਾਈਆਂ ਆ ਜਿਹੜੀਆਂ ਕਿ ਅੱਜ ਦੁਨੀਆ ਦੇ ਵਿੱਚ ਲੜੀਆਂ ਜਾ ਰਹੀਆਂ ਆ, ਬਹੁਤ ਸਾਰੇ ਮੁਲਕਾਂ ਦੇ ਵਿੱਚ ਇਹ ਚੱਲ ਰਿਹਾ, ਲੋਕ ਜਾਗਰਿਤ ਹੋ ਰਹੇ ਆ, ਲੋਕਾਂ ਨੂੰ ਪਤਾ ਲੱਗ ਰਿਹਾ ਕਿ ਲੋਕ ਇਹ ਕਿੱਦਾਂ ਇੱਕ ਮੁੱਠੀ ਦੇ ਵਿੱਚ ਕਰਨਾ ਚਾਹੁੰਦੇ ਆ, ਚਾਹੇ ਉਹ ਟੈਕਨੋਲੋਜੀ ਦੇ ਥਰੂ ਲਾ ਲਓ, ਚਾਹੇ ਉਹ ਇੱਦਾਂ ਹੋਰ ਤਰੀਕਿਆਂ ਦੇ ਨਾਲ। ਬਿਲਕੁਲ ਠੀਕ ਤੁਹਾਡੀ ਕਮਲ ਜੀ ਗੱਲ। ਪੱਖ ਦੇ ਮਸਲੇ ਦਾ ਮਤਲਬ ਸਿਰਫ ਇਹ ਨਹੀਂ ਹੈਗਾ ਵੀ ਇੰਡੀਆ ਦੇ ਵਿੱਚ ਕੀ ਹੋ ਰਿਹਾ ਉਹਦੀ ਅਸੀਂ ਗੱਲ ਕਰਨੀ ਆ। ਨੈਕਸਟ ਜਿਹੜਾ ਵੀਕ ਆਏਗਾ ਅੱਜ ਦੇ ਦਿਨ 7 ਤੋਂ 8 ਵਜੇ ਸਾਡਾ ਜੋ ਟਾਈਮ ਹੈ ਪੱਖ ਦੇ ਮਸਲੇ ਵੀਰਵਾਰ ਨੂੰ, ਉਹਦੇ ਵਿੱਚ ਅਸੀਂ ਜਿਹੜਾ ਕੋਰੋਨਾ ਨਾਲ ਸੰਬੰਧਿਤ ਹੈ ਪੂਰੇ ਵਰਲਡ ਦੇ ਉਹਦੇ 'ਤੇ ਗੱਲ ਕਰਾਂਗੇ, ਥੋੜ੍ਹੀ ਜਿਹੀ ਮਨੀਸ਼ਾ ਦੀ, ਥੋੜ੍ਹੀ ਜਿਹੀ ਕਿਸਾਨੀ ਦੀ ਅਪਡੇਟ ਦੇਵਾਂਗੇ ਤੁਹਾਨੂੰ, ਔਰ ਮੇਰੇ ਜੋ ਦੋਨੇ ਸਾਥੀ ਇਹਨਾਂ ਨੂੰ ਬੇਨਤੀ ਹੈਗੀ ਉਹਦੇ 'ਤੇ ਜਿਹੜੀ ਅਪਡੇਟ ਲੈ ਕੇ ਆਉਣ ਕਰੋਨਾ ਬਾਰੇ। ਬਹੁਤ ਸਾਰੇ ਲੋਕ ਵਹਿਮ 'ਚ ਫਸੇ ਹੋਏ ਵੀ ਕਰੋਨਾ ਨਹੀਂ ਹੈਗਾ, ਲਹਿਮੀ ਫਸਿਆ ਲੋਕਾਂ ਨੂੰ, ਬਜ਼ੁਰਗ ਮਾਰਨ ਲਈ ਇਹ ਸਰਕਾਰਾਂ ਦੀ, ਇੱਦਾਂ ਦੀਆਂ ਬੜੀਆਂ ਖਬਰਾਂ ਸੁਣਨ ਨੂੰ ਮਿਲਦੀਆਂ। ਸੋ ਅਗਲੇ ਵੀਕ ਜਿਹੜਾ ਅਸੀਂ ਕਰੋਨਾ ਨਾਲ ਸੰਬੰਧਿਤ ਤੁਹਾਡੇ ਨਾਲ ਗੱਲ ਕਰਾਂਗੇ ਕਿ ਸਾਊਥ ਹਾਲ ਦੇ ਵਿੱਚ ਦੱਸਦੇ ਜਾਈਏ ਕਿ ਇੱਕ ਬਹੁਤ ਵੱਡਾ ਵਿਸਫੋਟਕ ਹੋਇਆ, 2 ਲੋਕਾਂ ਦੇ ਮਰਨ ਦੀ ਖਬਰ ਵੀ ਆਈ ਆ, ਬਹੁਤ ਸਾਰੇ ਜ਼ਖਮੀ ਵੀ ਹੋਏ ਆ। ਸੋ ਖੈਰ ਹੋਵੇ ਉਹਨਾਂ ਦੀ, ਆਉਣ ਵਾਲੀ ਜਿਹੜੀ ਆ ਇਹਦੇ ਬਾਰੇ ਵੀ ਅਸੀਂ ਤੁਹਾਨੂੰ ਦੱਸਾਂਗੇ। ਇੱਕ ਆਪਣੇ ਜੀ, ਹਾਂਜੀ, ਆਪਾਂ ਕੋਲ 10 ਮਿੰਟ ਆਪਾਂ ਦੋ ਆਪਣੇ ਲੋਕਾਂ ਲਈ ਜਿਹੜੇ ਸਾਡੇ ਵੀਰ ਇੰਗਲੈਂਡ ਦੇ ਵਿੱਚ ਰਹਿੰਦੇ ਪਏ ਨੇ ਜੀ, ਜਿਨ੍ਹਾਂ ਨੂੰ ਅੱਗੇ ਕੱਲ੍ਹ ਕਾਨੂੰਨ ਆਇਆ, ਕਾਨੂੰਨ ਜਿਹੜਾ ਪਹਿਲਾ ਕਾਨੂੰਨ ਸੀਗਾ ਉਹਦੇ ਮੁਤਾਬਕ ਇਹ ਬੰਦੇ ਨੂੰ ਚੱਕਦੇ ਸੀ ਅਤੇ ਇਹ ਮਤਲਬ ਚੱਕ ਕੇ ਜਹਾਜ਼ ਬਿਠਾ ਆਉਂਦੇ ਸੀਗੇ ਜੀ, ਅਤੇ ਇਹਨਾਂ ਨੇ ਇਹ 2015 ਦਾ ਕਾਨੂੰਨ ਸੀਗਾ, ਇਹਨਾਂ ਨੇ ਕੀਤਾ ਸੀ ਐਡਮੈਂਟ ਕਰਕੇ, ਅਤੇ ਹੁਣ ਕੱਲ੍ਹ ਲੋਰਡ ਜਸਟਿਸ ਬੈਨਟ ਨੇ ਉਹਨਾਂ ਨੇ ਇਹ ਜਿਹੜਾ ਕਾਨੂੰਨ ਆ ਇਹਨੂੰ ਗੈਰ ਕਾਨੂੰਨੀ ਕਹਿ ਦਿੱਤਾ, ਅਤੇ ਹੁਣ ਜਿਹੜੇ 1.5 ਸਾਲ ਤੋਂ ਕੇਸ ਚੱਲਦਾ ਪਿਆ ਸੀ ਇਹ, ਅਤੇ ਉਹ ਕੱਲ੍ਹ ਫਿਰ ਉਹਨਾਂ ਨੇ ਜਿੱਥੋਂ ਹੀ ਆ, ਅਤੇ ਅੱਗੇ ਤੋਂ ਹੁਣ ਕੱਲ੍ਹ ਤੋਂ ਇਹ ਹੋਇਆ ਵੀ ਜਿਹੜੇ ਅੱਗੇ ਸਾਡੇ ਵੀਰ ਇੰਡੀਆ ਤੋਂ ਇੱਕੇ ਹੋਰ ਮੁਲਕ ਦੇ ਵਿੱਚੋਂ ਆਉਂਦੇ ਸੀ ਇੱਥੇ ਅਤੇ ਅਸਾਲਮ ਸੀਕਰ ਲਈ ਅਤੇ ਜਾਂ ਹੋਰ ਕਾਰਨਾਂ ਕਰਕੇ ਇੱਥੇ ਰਹਿਣਾ ਚਾਹੁੰਦੇ ਸੀ, ਅਤੇ ਉਹਨਾਂ ਨੂੰ ਹੁਣ ਗੌਰਮੈਂਟ ਜਿਸ ਤਰ੍ਹਾਂ ਕਿ ਚੱਕ ਕੇ ਜਹਾਜ਼ ਬਿਠਾ ਆਉਂਦੀ ਸੀ ਉਸ ਤਰ੍ਹਾਂ ਨਹੀਂ ਕਰ ਸਕਦੀ, ਹੁਣ ਇਹ ਕਾਨੂੰਨ 'ਚ ਆਉਣਾ ਕੇਸ ਚੱਲੂਗਾ। ਇਹ ਬਹੁਤ ਵਧੀਆ ਵੱਡੀ ਖਬਰ ਆ। ਹਾਂਜੀ, ਕਿਉਂਕਿ ਜਦੋਂ ਸਾਡੇ ਬਜ਼ੁਰਗ ਆਏ ਸੀ ਨਾ ਉਹਨਾਂ ਨੂੰ ਪਹਿਲਾਂ ਇੱਥੇ ਦੇਸੀ ਕਿਹਾ ਜਾਂਦਾ ਸੀ, ਫਿਰ ਜਦੋਂ ਅਸੀਂ ਆਏ ਹਾਂ ਸਾਨੂੰ ਫਰੈਸ਼ੀ ਕਿਹਾ ਜਾਣ ਲੱਗ ਪਿਆ, ਉਦੋਂ ਬਾਅਦ ਸਾਡੇ ਤੋਂ ਬਾਅਦ ਜਿਹੜੇ ਉਹਨਾਂ ਨੂੰ ਫੌਜੀ ਕਹਿਣ ਲੱਗ ਪਏ। ਅੱਜ ਕੱਲ੍ਹ ਸੁਣਨ ਵਿੱਚ ਆ ਜਿਹੜੇ ਸਟੂਡੈਂਟ ਉਹਨਾਂ ਨੇ ਸਕੂਟਰ ਸਕੂਟਰੀਆਂ ਕਹਿੰਦੇ, ਇਹ ਸ਼ਬਦ ਪਤਾ ਨਹੀਂ ਕੌਣ ਬਣਾ ਲੈਂਦਾ, ਕਿੱਥੋਂ ਬਣਾ ਲੈਂਦਾ, ਔਰ ਪੂਰੇ ਫਿਰ ਜਿਹੜਾ ਇਨਵਾਇਰਮੈਂਟ ਉਹਦੇ ਵਿੱਚ ਫੈਲਦੇ। ਸੋ ਮੈਂ ਜਿਹੜੇ ਇਹ ਸ਼ਬਦ ਆ, ਮੈਂ ਤਾਂ ਅਸੀਂ ਤਾਂ ਖੁਦ ਵਿੱਚੋਂ ਨਿਕਲ ਕੇ ਆਏ ਹਾਂ, ਹੁਣ ਵੀ ਉਹਦੇ ਵਿੱਚ ਹੈ, ਮੈਂ ਤਾਂ ਇਹ ਤੁਹਾਨੂੰ ਖੁਸ਼ਖਬਰੀ ਦਿਆਂਗਾ ਭਗਵੰਤ ਜੀ ਦੇ ਜ਼ਰੀਏ ਵੀ ਜਿਹੜੇ ਅਜੇ ਪੱਕੇ ਨਹੀਂ ਹੋਏ, ਜਿਹੜੇ ਸਾਡੇ ਵਾਂਗੂ ਉਹਨਾਂ ਨੇ ਉਹ ਕੱਪੜੇ ਉਹ ਆ ਜਿਹੜੇ ਲੱਗੇ ਹੋਏ ਟੈਗ ਆ ਉਹ ਨਹੀਂ ਲੱਥੇ, ਉਹਨਾਂ ਲਈ ਇਹ ਬਹੁਤ ਵੱਡੀ ਖਬਰ ਹੈ ਕਿ ਹੁਣ ਉਹਨਾਂ ਨੂੰ ਐਵੇਂ ਨਹੀਂ ਵੀ ਚੱਕਿਆ ਤਾਂ ਜਹਾਜ਼ ਦੇ ਵਿੱਚ ਬਿਠਾ ਦਿੱਤਾ ਜਾਏਗਾ, ਬਕਾਇਦਾ ਕੇਸ ਚੱਲੇਗਾ, ਔਰ ਤਾਂ ਹੀ ਉਹਨਾਂ ਦੇ ਇਹ ਬੜੀ ਸੁਖਾਮੀ ਆ। ਮਤਲਬ ਕਿ ਉਹਨਾਂ ਨੂੰ ਇਹ ਕੇਸ ਉਹਨਾਂ ਨੇ ਜਿੱਤਿਆ ਵੀ, ਮਤਲਬ ਕਿ ਇੱਥੇ ਦੀ ਚੈਰਿਟੀ ਆ ਮੈਡੀਕਲ 'ਚ, ਉਹ ਉਹਨਾਂ ਨੇ ਕੇਸ ਲੜਿਆ ਆ, ਉਹਨਾਂ ਨੇ ਕੇਸ ਇੱਥੇ ਤੱਕ ਲਿਆਂਦਾ ਆ, ਅਤੇ ਸਾਡੇ ਲੋਕਾਂ ਨੂੰ ਅਸਲ 'ਚ ਜਿਹੜੇ ਅਸੀਂ ਮੇਰੇ ਵੀਰ ਜਿਹੜੇ ਅਸੀਂ ਇੰਡੀਆ ਤੋਂ ਆਏ ਹਾਂ, ਸਾਨੂੰ ਇਹ ਗੱਲ ਨਾਲ ਕਾਫੀ ਫਾਇਦਾ ਹੋਊਗਾ, ਸਾਡੇ ਲੋਕਾਂ ਨੂੰ, ਜਿਹੜੇ ਨੌਜਵਾਨ ਸਾਡੇ ਕਈ ਆ ਜਿਹੜੇ ਸੱਚੇ ਕੇਸ ਨੇ ਕਈਆਂ ਦੇ, ਅਤੇ ਉਹ ਵਿਚਾਰੇ ਉਹ ਉਹਨਾਂ ਨੂੰ ਰਾਹਤ ਮਿਲੂਗੀ, ਕਿਉਂਕਿ ਇੱਕ ਕੇਸ ਦੇ ਵਿੱਚ ਉਹ ਉਸ ਬੰਦੇ ਨੇ ਕਲੇਮ ਕੀਤਾ ਸੀ, ਸਾਲਮ ਲਿਆ ਸੀ ਕਿ ਮੇਰੇ ਵੀ ਸਾਡੇ ਰਿਸ਼ਤੇਦਾਰਾਂ ਨੂੰ ਮਾਰ ਦਿੱਤਾ ਗਿਆ ਅਤੇ ਮੈਨੂੰ ਵੀ ਜਾਨ ਨੂੰ ਖਤਰਾ ਆ, ਔਰ ਉਹ ਗੱਲ ਉਹ ਬਾਅਦ 'ਚ ਪ੍ਰੂਵ ਹੋ ਗਈ ਆ ਵੀ ਉਹ ਬੰਦੇ ਲਈ ਉਹ ਬਿਲਕੁਲ ਸੱਚੀ ਗੱਲ ਸੀ ਅਤੇ ਉਸਦੇ ਹੈਗਾ। ਅਸੀਂ ਦੋਸਤੋ ਜਿਹੜੀ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਦੇ ਹਾਂ,
असी कोई कानून दे माहर नहीं जां असी कोई एक्सपर्ट नहीं, असी तुहाडे विचों इक हाँ। तो तुहाडी मदद नाल इस प्रोग्राम नूं एक अवेयरनैस का प्रोग्राम बना सकते हैं कि लोगों के किस तरह असी नवीं गल्लां या चंगी गल्लां सीख सकते हैं। तुसी सानू फोन कॉल कर सकते हो, इन्हां नूं ते ओ जरूरी हैगा आ। ते खास करके जिहड़ा कांशी टीवी आ, जिस तरह अपने चाहलों ने पहला किया भी असल दे विच की आ, एक आम गरीब लोगों का एक टैलीविजन है जिसे हर भगवंत सिंह तो चाहल होना तो कमल होना मौका मिलता गल करने का। ये गल्लां सानूं समझनियां पैणगियां। तुसीं देखदे पए हो कि इंडिया दे विच किस तरह जिहड़ा मीडिया आ ओह जिहड़ियां मल्टी नैशनल या नैशनल कंपनियां वड्डी वड्डी कारपोरेट्स ने उन्होंने कंट्रोल किया आ, वह जिस तरह चाहुंदियां उस तरह के प्रजेंटर लिया के उन्होंने को उस तरह की गल्लां करवाउंदियां। तो तुहानूं इह खुशी होनी चाहीदी है कि चलो साडे कोल इह जिहड़ा मीडिया का सोर्स हैगा जिस तरह का है, इस नूं असीं लोकां दे विच लैके जाइए तो इहनूं मदद करिए। तो ये आइए आप हिस्सा भी लो तुसीं आके, तो क्योंकि मैनूं तां कई वार ऐसा लगता कि आम लोगों का टैलीविजन हुंदा इस तरह इस टैलीविजन की जिहड़ी बनतर हैगी आ, ते तुसीं आओ ते इहदे विच हिस्सा लवो जरूर ते मदद करिया करो जरूर, ये जरूरी है साडे लई। ते आपां गल जिहड़ी पहली गल करदे सी ते जिहड़ियां वी गल्लां हैगियां असीं करदे आ उह विच तुसीं आप इनकुआरी करिया करो। साडा तां उस गल नूं तुहाडे लई छोटे बेसिक तौर दे उत्ते जाणू करवाउणा हुंदा, ते उस तों अगे तुसीं आप एक्सपर्ट्स नाल जाके उहनां दा लाभ उठा सकदे हो, पता कर सकदे हो। तो ये गल्लां जरूरी ने। बहुत मेहरबानी, बड़ी वधिया पापूरत इनफॉर्मेशन थोड़े तक आई है जिहड़ी थोड़े काम आ सकती है। सो असी जां मेरे वलों जां साडे साथी जो बैठे ने इन्हां वलों कोई भी लफ्ज़ थानू टुंब गया होवे उहदी असीं अगाऊ माफ़ी मंगदे। साडा मकसद किसी नूं भी ठेस पहुँचाउणा कदी भी नहीं हुंदा, ना धर्म नूं ना जात नूं ना आ साडे आ रहे मुंडियां नूं जां नवें नूं जां पुराणियां नूं। मैं एक गल तुहाडे नाल बड़ी गल सांझी कर देवां कि साडे तों जिहड़े 30 साल पहलां लोक आए सी जां 40 साल पहलां लोक आए सी जां असी 20 साल पहलां आए सी, यही गल चली आउंदी आ चाहे जा यूरोप के जिस मर्जी हिस्से चले जाओ इंग्लैंड च, नहीं जी कुत्ते नहीं कुछ नहीं हैगा काम नहीं मिलता वो एवें आ जी हुण इत्थे एवें आ इत्थे, ये चलती आ रही गल चलती आ रही है। जिवें असी स्कूलों च पढ़ते होंगे कॉलेजों पढ़ते हो साढ़े समय जी कंटीन होंगी सी, इदा समोसे होंगे ही इदा असी बहिंदे होंगे सी, तो साडा टीचर वो सानू ही इदा लगता भी शायद वो हुण नहीं गा, जिहड़े नवें पढ़ रहे उन्होंने भी इदा ही आ उही कंटीन आ वो गाह टीचर आ वो समोसे भी उदा ही आ उन्होंने भी उही आ उन्होंने भी उही होस्टल आ। सो किसी दे असी ठेस नहीं पहुँचाउणा चाहुंदे। मैं जी मैं इको गल करनी उस विचों रहन दी गल्लां कि जिस तरह तुसीं आपां गल कीती सी जिदा चाहलणा ने भी समय समय नाल लोकां नूं नवें नवें नाम दिते जांदे, जदों परदेसी कोई आउंदा कोई रुजगार दे भाल विच, मेरे वीर असीं शुरू तों असीं भी रुजगार दे भाल दे विच इत्थे आए होए आ, पहलां इत्थे साडे लोकां नूं गोरियां वल्लों पाकी लफ्ज़ माफ करना वरत्या जांदा सीगा, ते जदों कि जिहड़ा लफ्ज़ आ उहदे मतलब तो बहुत वधिया ने, बिल्कुल पवित्र पाक पवित्र, तो पर जिहड़े हिसाब नाल एक गोरा सानू पाकी कहिंदा सी उह बहुत माड़े हुंदे सी। इसे तरह वह तो एक रेसिस्ट लोग सीगे जां उह इत्थे दे लोग सी, इह जिहड़ी गल्लां जिवें हुण गल आई है एक फ्रैशी का लफ्ज़ सीगा उह भी अंग्रेज़ां वल्लों पहलां बहुत पहलां वरत्या जांदा सी, हुण नहीं। इह लफ्ज़ गुलामी जदों स्लेव्स इंग्लैंड दे विच लिआंदे जांदे सी ना, ਤਾਂ ਉਦੋਂ ਜਿਹੜਾ ਸਲੇਵ ਨਵਾਂ ਆਉਂਦਾ ਸੀਗਾ ਅਤੇ ਉਸ ਨੂੰ ਜਿਹੜੀ ਉਹਦੀ ਉਹ ਜਿਹੜੇ ਸ਼ਿਪ ਦੇ ਵਿੱਚ ਪਏ ਹੁੰਦੇ ਸੀ ਉੱਥੇ ਹੀ ਉਹ ਵਿਚਾਰੇ ਗੰਦ ਦੇ ਵਿੱਚ ਰਹਿੰਦੇ ਸੀ, ਜਿਹੜੇ ਉੱਥੇ ਉਹ ਪਿਸ਼ਾਬ ਕਰਦੇ ਜੋ ਵੀ ਕਰਦਾ ਕਿਰਿਆ ਕ੍ਰਮ, ਅਤੇ ਉਹ ਨਹਾਉਣਾ ਨਹੀਂ ਧੋਣਾ ਨਹੀਂ, ਅਤੇ ਉਹਨਾਂ ਕੋਲ ਜਿਹੜੀ ਉਹ ਇੱਕ ਸਮੈਲ ਆਉਂਦੀ ਸੀ ਨਾ, ਉਹ ਸਮੈਲ ਨੂੰ ਇਹ ਫਰੈਸ਼ੀ ਕਹਿੰਦੇ ਸੀ, ਉਹਦੇ ਕੋਲ ਹਜੇ ਵੀ ਸਮੈਲ ਉਹ ਆਉਂਦੀ ਆ ਵੀ ਫਰੈਸ਼ੀ ਇਹ ਹੁਣੇ ਜਹਾਜ਼ 'ਚੋਂ ਲਿਆ ਅਮਰੀਕਾ 'ਚੋਂ ਲੈ ਕੇ ਆਉਂਦਾ ਆ। ਅਤੇ ਦੂਜਾ ਲਫ਼ ਜਿਹੜਾ ਸੀ ਆਪਣੇ ਪੰਜਾਬੀ ਭਰਾਵਾਂ ਨੇ ਸਾਡੇ ਆਪਣੇ ਉਹ ਰੱਖ ਲਿਆ ਫੌਜੀ, ਫੌਜੀ ਲਫ਼ਜ਼ ਕੋਈ ਮਾੜਾ ਨਹੀਂ, ਫੌਜੀ ਜਿਹੜੇ ਸਾਡੇ ਦੇਸ਼ ਦੇ ਰਕਸ਼ਕ ਨੇ ਸਾਡੇ ਲੋਕਾਂ ਨੂੰ ਜਿਹਨਾਂ ਨੇ ਬਾਰਡਰ ਸਾਡੇ ਲੋਕਾਂ ਲਈ ਲੜਦੇ ਹਾਂ, ਮੈਂ ਇੱਕ ਫੌਜੀ ਦਾ ਬੱਚਾ ਹਾਂ। ਅਤੇ ਉਹ ਜਿਹੜਾ ਲਫ਼ ਸੀ ਫੌਜੀ ਤਾਂ ਵਿਚਾਰੇ ਉਹ ਮਜਬੂਰੀ ਦੇ ਮਾਰੇ ਇੱਕ ਸਟੇਟ ਤੋਂ ਦੂਜੀ ਸਟੇਟ ਦੂਜੇ ਪਾਸਿਓਂ ਬਾਰਡਰ ਦੇ ਦੂਜੇ ਬਾਰਡਰ 'ਤੇ ਉਹਨੂੰ ਲਿਆ ਜਾਂਦਾ ਸੀ, ਉਹ ਘੁੰਮਦੇ ਰਹਿੰਦੇ ਸੀ। ਅਤੇ ਐਸੇ ਲਫ਼ਜ਼ ਨੂੰ ਇਹਨਾਂ ਨੇ ਜਿਹੜੇ ਇੱਥੇ ਸਾਡੇ ਮਜਬੂਰ ਮੇਰੇ ਬੱਚੇ ਸਾਡੇ ਦੋਸਤ ਸਾਡੇ ਮਜ਼ਦੂਰ ਭਰਾ ਜਿਹੜੇ ਆਏ ਆ ਉਹ ਮਜ਼ਬੂਰੀ 'ਚ
कदे किसे फ्लैट च कदे किसे फ्लैट च घूमते रहते इन्हां लोगों ने साडे वर्गे जिहड़े ते आप सैटल हो गए हैं उन्होंने फौजी कहना शुरू कर दिता भाई जी। इस ते आप अगले वीके भी भगवान जी गल कर लाँगे होर साडे कोल सिर्फ डेढ़ मिनट थोड़े वास्ते डेढ़ मिनट के दसना कि बिहार के चोण का जी चोणा हो रही हैं 3 नवंबर 10 नूं गिणती आ जानी है स्टार प्रचारक नवजोत सिद्धू नूं बनाया गया पर इस तों पहलां जिहड़ियां मध्य प्रदेश दियां सी उहदे विच शायद मैं इत्थे गलती कर गया इस सबजैक्ट ते असीं दुबारा गल करांगे क्योंकि साडे कोल सिर्फ ते सिर्फ 35 मिनट ते 35 सैकंड रहिंदे आ अखीर दे विच कुछ तुसीं कहना चाहोगे। हाँ जी मैं बिहार दे विच देखो जी चोणां आ रहियां हुण जी चोणां दे विच जिहड़ा लालू प्रसाद यादव दा बेटा आ तेजस्वी यादव ਉਹ ਜਿਹੜਾ ਆਪਾਂ ਉਹਨੂੰ ਦੇਖ ਰਹੇ ਹਾਂ ਅਤੇ ਜਿਹੜੇ ਵੀ ਉਹ ਰੈਲੀਜ਼ ਹੋ ਰਹੀਆਂ ਆ ਯੂਪੀ ਦੇ ਵਿੱਚ ਬਿਹਾਰ ਦੇ ਵਿੱਚ ਉਹਨਾਂ ਦੇ ਵਿੱਚ ਉਹ ਕਾਫੀ ਜਾਣੀ ਕਿ ਦੇਖਣ ਨੂੰ ਇਹ ਲੱਗ ਰਿਹਾ ਆ ਕਿ ਉਹ ਕਾਫੀ ਵੱਡੀ ਲੀਡ ਦੇ ਨਾਲ ਅੱਗੇ ਜਾ ਰਿਹਾ ਆ ਜਾਣੀ ਜੋ ਰਿਪੋਰਟਰਸ ਦੀ ਰਿਪੋਰਟ ਜਿਹੜੀਆਂ ਆ ਉਹ ਮੰਨੀਆਂ ਜਾਂਦੀਆਂ ਹੈ ਨਾ ਅਤੇ ਦੇਖਦੇ ਹਾਂ ਬਾਕੀ ਵੀ ਹੁਣ ਜੋ ਚੁਣਾਵ ਹੋਣਗੇ ਤਾਂ ਚੁਣਾਵਾਂ ਦੇ ਵਿੱਚ ਫਿਰ ਆਪਾਂ ਨੂੰ ਪਤਾ ਚੱਲੂਗਾ ਫਿਰ ਕੀ ਬਣਦਾ। ਬਿਲਕੁਲ ਪਿਆਰ ਦਰਸ਼ਕੋ ਮੈਂ ਤੁਹਾਡੇ ਨਾਲ ਇਸ ਕਿਉਂਕਿ ਸਟਾਰ ਪ੍ਰਚਾਰਕ ਬਣਾਇਆ ਗਿਆ ਨਵਜੋਤ ਸਿੱਧੂ ਨੂੰ ਪਹਿਲਾਂ ਨਹੀਂ ਸੀ ਕਿਸੇ ਇੱਕ ਬਣਾਇਆ ਗਿਆ ਰਾਜੇ ਦਾ ਹੋਰ ਦਾ ਹੁਣ ਦੁਬਾਰਾ ਉਹਨਾਂ ਨੂੰ ਬਣਾਇਆ ਇਹ ਤਾਂ ਬੜੀ ਲੰਬੀ ਗੱਲ ਕਰਨ ਦੀ ਜ਼ਰੂਰਤ ਸੀ ਲੇਕਿਨ ਸਾਡੇ ਕੋਲ ਟਾਈਮ ਸਿਰਫ ਅੱਧਾ ਮਿੰਟ ਰਹਿ ਗਿਆ। ਮੈਂ ਸਭ ਤੋਂ ਪਹਿਲਾਂ ਸਾਰੇ ਸਾਡੇ ਕਮਲ ਜੀ ਦਾ ਅਤੇ ਭਗਵੰਤ ਜੀ ਦਾ ਧੰਨਵਾਦ ਕਰਦਾ ਕਿ ਅਗਲੀ ਵਾਰ ਵੀ ਸਾਡੇ ਲਈ ਹਰ ਵਾਰ ਹੀ ਟਾਈਮ ਕੱਢਿਆ ਕਰਨਗੇ। ਹੁਣ ਅਗਲਾ ਸਬਜੈਕਟ ਜਿਹੜਾ ਸਾਡਾ ਕਰੋਨਾ ਵਾਇਰਸ ਦਾ ਹੋਏਗਾ ਵੀ ਜਿਹੜਾ ਇਹ ਫੈਲਿਆ ਜਾ ਰਿਹਾ ਜਾਂ ਸਾਡੇ 'ਚ ਗਲਤ ਫਹਿਲਮੀਆਂ ਕੀ ਫੈਲਾਈਆਂ ਜਾ ਰਹੀਆਂ ਉਹਦੇ ਬਾਰੇ ਗੱਲ ਕਰਾਂਗੇ। ਦਰਸ਼ਕਾਂ ਨੂੰ ਬੇਨਤੀ ਹੈ ਕਿ ਉਹ ਆਪਣੀਆਂ ਕਾਲਾਂ ਜਿਹੜੀਆਂ ਉਹ ਰੈਡੀ ਰੱਖਣ। ਬਹੁਤ ਮਿਹਰਬਾਨੀ, ਮਿਲਦੇ ਹਾਂ ਨੈਕਸਟ ਵੀਕ ਫਿਰ ਅਗਲਾ ਪ੍ਰੋਗਰਾਮ ਲੈ ਕੇ ਭੱਖ ਦੇ ਮਸਲੇ। ਇਸ ਦੇ ਨਾਲ ਹੀ ਮੈਂ ਰਾਮ ਚਾਹਲ ਆਪ ਜੀ ਤੋਂ ਆਗਿਆ ਲੈਂਦਾ। ਜੈ ਗੁਰਦੇਵ, ਜੈ ਭੀਮ। ਤੁਸੀਂ ਕੰਛੀ ਟੀਵੀ ਦਾ ਵੱਧ ਤੋਂ ਵੱਧ ਸਹਿਯੋਗ ਦਿਓ, ਇਹੀ ਤੇ ਤੁਹਾਡੇ ਅਤੇ ਸਾਡੇ ਲਈ ਵਧੀਆ ਹੋਵੇਗਾ। ਜੈ ਭੀਮ, ਜੈ ਗੁਰਦੇਵ ਅਗੇਨ।